Lord. Thank you, Lord. Lord, Lord, Jesus, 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 Jesus. Holy God, Jesus. धन्यवाद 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 हो, धन्यवाद हो। जिन्हें भैन बाहर बैठे भी ताली जाएगी जीवन ना तैयार करो, अपने आप में तैयार करो वचन दे लई कि इस वचन द्वारा मैं अपनी जिंदगी दे प्रभु यीशु जी दे वचन द्वारा चल सका, ओदे आत्मा द्वारा चल सका। ये वचन मेरे लिए तरक्की का कारण बने, इस वचन द्वारा मैं बहुत सारी नवी रूहां जीत सका। तुसी रूहां जीतने वाले बन जाओ इस वचन के नाल, नवी रूहां जीतने वाले बन जाओ। धन्यवाद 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 हो Jesus, Jesus. Thank you, Lord Jesus. Thank you, Lord Jesus, Jesus, Jesus. Hallelujah, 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 hallelujah. Dhanyavaad Yesu, dhanyavaad Yesu, dhanyavaad ho Yesu. Jesus. Oh Jesus, Jesus. Aur jinne online dekh rahe ya, aur tu screen pe dekh sakde ya, ki jo church da account number aa rya, bank da account ya, tusi us account de vich apni daan apni rashi bhej sakde ho, ta ki tade daan prabhu de kamaan vich istemal ho sakan, tade daan de naal prabhu Yesu Masih de kamaan nu vadha sakiye, tade daan jo tusi da sambandh bhejo, daan bhejo ohna de naal prabhu Yesu Masih de naam nu hor uccha kar sakiye, aur tusi prabhu Yesu Masih de kolon navi aashish te barkat le sako। तो जो अकाउंट नंबर है चर्च का वो तुहाडी स्क्रीन उत्ते शो हो रहा, तुसी उस अकाउंट नंबर नू नोट कर सकते हो। उस अकाउंट नंबर तुसी नोट करके उहदे विच तुसी अपनी दान अपनी राशि और जो भी तुसी सेवा भेजना चाहते हो उस खाते विच भेज सकते हैं। प्रभु तुहानू होर आशीष ते बरकत देवे। तो इसलिए बाकी सब जनों शिवा ने अपने मन खोल के दुआ करो वचन दे लई शिवा दे नाल। हाले लोहिया अपने थ्रो समान दिवल उठाओ, दुआ करो कि खुदा बंदा अज का जो वचन हो मेरी उन्नति ली हो, मेरी आत्मक तरक्की ली हो। जो ढे मूँह खुले आ तो परमेश्वर बरकतों के दरवाजे खोल रहा। आमें। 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 प्रभु यीशु मसीह का धन्यवाद है कि खुदावंद यीशु मसीह सानू फिर अपनी हजूरी दे विच लैके आंदा। और अज परमेश्वर ने खास मकसद लई सानू इकट्ठे कीता वा। जे दुनिया ते भी चुनिया सानू किसे मकसद लई चुनिया, और जे सानू चर्च विच लैके आया प्रभु यीशु मसीह किसे मकसद लई, क्योंकि बाइबल दे विच लिखिया परमेश्वर ने सानू मां दे गर्भ तों ही चुन लिया सीगा। अज जो असं बिजनेस करते हैं साढ़े तो कई पैसा घट हों, पार्टनरशिप करते हैं अपने फ्रेंड के नाल, की करते हैं असं की करते हैं असं पार्टनरशिप करते हैं भी दो जने रल के की करांगे, अज असं बिजनेस करांगे दो जने रल के की करांगे असं बिजनेस करांगे। मान लो मनजीत मसीह जी खड़े हो जाओ, सागर जी तुसी भी खड़े हो जाओ, इन दोनों ने पार्टनरशिप कर लिया, दोनों ने की कर लिया पार्टनरशिप की, इन्होंने कोई बिजनेस खोल लिया पैसे ला के, हाफ हाफ की ला लिया दोनों ने पैसे ला लिया, बिजनेस शुरू किया इन्होंने। जो हम बिजनेस शुरू कर लिया दोनों के विचों एक नू की पै रहा वा, हुण घाटा पै रहा, की पै रहा वा घाटा पै रहा। जो इन्हों का एम सीगा, जो इन्हों का मकसद सीगा वो मकसद पूरा नहीं उतरिया, घाटा पै रहा दोनों के विचों एक नू घाटा पै रहा, जां एक ज़्यादा चला गया एक उहदे नू ज़्यादा ठगी मार रहा, जां आपस दे विच अणबण हो रही आ भी एक दूजे नू की पै रहा वा, घाटा पै रहा वा, की पै रहा वा, घाटा पै रहा वा। जो घाटा पै रहा वा तो इन्हों की बिजनेस जी पार्टनरशिप की हो जानी आ, बोलो बोल दो ची भाई ना टुट जानी है। जिन्हें उन्हें पैसे लाए हुए सके वे भी मर जाने, जे इन्हें चाहे हेरा फेरी ना कमा लिया जा जिदा भी ला लो, जनू भी घाटा पैना, दोनों की पै जाना वा, बिजनेस की हो जाना इन्हों का डॉन, बिजनेस की हो जाना वा डॉन, डॉन हो जाना वा, बिजनेस में घाटा पै जाना वा। इन्हों दोनों ने आपस में की पार्टनर, तो हम पार्टनरशिप की हो गई आ, बोल दो टुट गई आ। बाइबल च लिखा सरापी आओ मनुख, जरा मनुख उत्ते की रखता वा, बोल दो थोड़ा जा उची वाज ना बोल दो,
ਅੱਜ ਜਦੋਂ ਤੁਸੀਂ ਮਨੁੱਖ ਨਾਲ ਪਾਰਟਨਰਸ਼ਿਪ ਕਰਦੇ ਆ ਧੋਖੇ ਖਾ ਜਾਂਦੇ ਆ, ਹੇਰਾ ਫੇਰੀ ਵਿੱਚ ਆ ਜਾਂਦੇ ਆ, ਬਿਜ਼ਨਸ ਲੋਸਟ ਹੋ ਜਾਂਦਾ ਤੁਹਾਡਾ, ਬਿਜ਼ਨਸ 'ਚ ਘਾਟਾ ਪੈ ਜੂ, ਪਰ ਜਦੋਂ ਯਿਸੂ ਮਸੀਹ ਨਾਲ ਪਾਰਟਨਰਸ਼ਿਪ ਕਰੋਗੇ ਬਿਜ਼ਨਸ ਟੌਪ ਤੇ ਟੌਪ ਤੇ ਬਿਜ਼ਨਸ ਹੋਵੇਗਾ। ਜਦੋਂ ਯਿਸੂ ਮਸੀਹ ਨਾਲ ਪਾਰਟਨਰਸ਼ਿਪ ਕਰਦੇ ਆ, ਜਦੋਂ ਯਹੋਵਾ ਨਾਲ ਪਾਰਟਨਰਸ਼ਿਪ ਕਰਦੇ ਆ, ਜਦੋਂ ਪਰਮੇਸ਼ਵਰ ਨਾਲ ਪਾਰਟਨਰਸ਼ਿਪ ਕਰਦੇ ਆ, ਤੁਹਾਡਾ ਬਿਜ਼ਨਸ ਟੌਪ ਤੇ ਜਾਂਦਾ ਵਾ। ਹਾਲੇਲੂਇਆ ਹਾਲੇਲੂਇਆ ਹਾਲੇਲੂਇਆ। ਜਦੋਂ ਤੁਸੀਂ ਯਿਸੂ ਮਸੀਹ ਨਾਲ ਪਾਰਟਨਰਸ਼ਿਪ ਕਰ ਲੈਂਦੇ ਆ, ਮੰਨ ਲਓ ਹੁਣ ਇਹਨੇ ਆਹ ਯਿਸੂ ਮਸੀਹ ਆ, ਇਹ ਮਨੁੱਖ ਆ, ਇਹਦੀ ਪਾਰਟਨਰਸ਼ਿਪ ਯਿਸੂ ਮਸੀਹ ਨਾਲ ਹੋ ਗਈ, ਇਹਦੇ ਤੋਂ ਪੈਸੇ ਨਹੀਂ ਆ ਲਾਉਣ ਲਈ, ਇਹਦਾ ਬਿਜ਼ਨਸ ਨਹੀਂ ਚੱਲ ਰਿਹਾ, ਪਰ ਯਿਸੂ ਮਸੀਹ ਤੁਹਾਡੀ ਮਦਦ ਕਰੂਗਾ, ਉਹ ਹੱਥ ਨਹੀਂ ਛੱਡੂਗਾ, ਆਪ ਤੁਹਾਨੂੰ ਨਾਲ ਲੈ ਕੇ ਚੱਲੇਗਾ, ਤੁਹਾਡੇ ਘਾਟੇ ਵਾਧੇ ਪੂਰੇ ਕਰੇਗਾ, ਤੁਹਾਨੂੰ ਆਤਮਾ 'ਚ ਵੀ ਸਟਰੋਂਗ ਕਰੇਗਾ, ਬਿਜ਼ਨਸ 'ਚ ਵੀ ਸਟਰੋਂਗ ਕਰੂਗਾ, ਮਜ਼ਬੂਤ ਹੁੰਦੇ ਜਾਓਗੇ, ਬਿਜ਼ਨਸ ਤੁਹਾਡਾ ਵਧਾਵੇਗਾ। ਯਿਸੂ ਮਸੀਹ ਦਾ ਨਾਮ ਕੀ? ਹਾਲੇਲੂਇਆ ਹਾਲੇਲੂਇਆ। ਅੱਜ ਅਸੀਂ ਪਾਰਟਨਰਸ਼ਿਪ ਕਰ ਲੈਂਦੇ ਹਾਂ ਲੋਕਾਂ ਦੇ ਨਾਲ, ਸਾਨੂੰ ਘਾਟਾ ਪੈ ਜਾਂਦਾ, ਪਰ ਕਦੀ ਪਰਮੇਸ਼ਵਰ ਨਾਲ ਪਾਰਟਨਰਸ਼ਿਪ ਕੀਤੀ ਆ? ਕਦੀ ਯਿਸੂ ਮਸੀਹ ਨਾਲ ਪਾਰਟਨਰਸ਼ਿਪ ਕੀਤੀ ਆ? ਜਦੋਂ ਯਿਸੂ ਮਸੀਹ ਨਾਲ ਪਾਰਟਨਰਸ਼ਿਪ ਕਰ ਲਓਗੇ, ਜਦੋਂ ਯਿਸੂ ਮਸੀਹ ਦੇ ਮੈਂਬਰ ਬਣ ਜਾਓਗੇ, ਜਦੋਂ ਪਰਮੇਸ਼ਵਰ ਦੇ ਮੈਂਬਰ ਬਣੋਗੇ, ਤਾਂ ਪਰਮੇਸ਼ਵਰ ਤੁਹਾਨੂੰ ਸਵਰਗ ਦੀਆਂ ਬਰਕਤਾਂ ਤੁਹਾਡੇ ਘਰਾਂ ਦੇ ਵਿੱਚ ਦੇ ਕੇ ਜਾਵੇਗਾ, ਕਿਉਂਕਿ ਉਹ ਆਪਣੇ ਮੈਂਬਰਾਂ ਨੂੰ ਘਾਟਾ ਨਹੀਂ ਪੈਣ ਦੇਵੇਗਾ, ਆਪਣੀ ਪਾਰਟਨਰਸ਼ਿਪ ਨੂੰ ਲੋਸਟ ਨਹੀਂ ਹੋਣ ਦੇਵੇਗਾ। ਤਾਰੀਫ ਕਰੋ ਯਿਸੂ ਮਸੀਹ ਦੀ। ਜੀਸਸ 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 ਹਾਲੇਲੂਇਆ ਹਾਲੇਲੂਇਆ ਹੋਲੀ ਗੋਡ ਜੀਸਸ। ਨਵੇਂ ਨੇਮ 'ਚ ਤਾਂ ਅਸੀਂ ਯਿਸੂ ਮਸੀਹ ਦੇ ਪਾਰਟਨਰ ਹਾਂ, ਕਿਉਂਕਿ ਯੂਹੰਨਾ ਦੀ ਅੰਜੀਲ 15 ਭਾਗ ਜਦੋਂ ਪੜ੍ਹਦੇ ਹੋ 16-17 ਦੇ ਵਿੱਚ, ਪਰਮੇਸ਼ਵਰ ਕਹਿੰਦਾ ਤੁਸੀਂ ਮੇਰੇ ਦਾਸ ਨਹੀਂ, ਤੁਸੀਂ ਮੇਰੇ ਮਿੱਤਰ ਹੋ, ਤੁਸੀਂ ਮੇਰੇ ਮਿੱਤਰ ਹੋ, ਮਿੱਤਰ ਹੋ, ਫਰੈਂਡਸ਼ਿਪ ਪਰਮੇਸ਼ਵਰ ਦੀ ਅਸੀਂ ਫਰੈਂਡ ਹਾਂ। ਪੁਰਾਣੇ ਨੇਮ ਦੇ ਵਿੱਚ ਵੀ ਯਿਸੂ ਮਸੀਹ ਦਾ ਇੱਕ ਪਾਰਟਨਰ ਸੀਗਾ ਜਿਹਨੂੰ ਯਿਸੂ ਮਸੀਹ ਨੇ ਮਿੱਤਰ ਕਿਹਾ ਸੀਗਾ। ਭਾਈਆਂ ਵਾਲੀ ਸਾਈਡ ਤੋਂ ਥੋੜ੍ਹਾ ਜਿਹਾ ਉੱਚੀ ਵਾਜ ਨਾ, ਅਬਰਾਹਮ। ਬਾਕੀ ਭਾਈ ਮਨਜੀਤ ਮਸੀਹ ਕਹਿੰਦਾ ਅਬਰਾਹਮ ਨੂੰ, ਹੋਰ ਕੋਈ? ਸੇਠ ਸਾਹਿਬ ਕਹਿੰਦਾ ਦਾਊਦ ਨੂੰ, ਹੋਰ ਕੋਈ? ਕਨਫਿਊਜ਼ ਹੋ ਜਾਂਦੇ ਨਾ। ਪਰਮੇਸ਼ਵਰ ਨੇ ਅਬਰਾਹਮ ਨੂੰ ਕਿਹਾ ਸੀਗਾ ਮੇਰਾ ਉਹ ਮਿੱਤਰ ਆ। ਮੇਰਾ ਕੀ ਆ ਉਹ? ਪੁਰਾਣੇ ਨੇਮ ਦੇ ਵਿੱਚ ਅਬਰਾਹਮ ਨੇ ਪਾਰਟਨਰਸ਼ਿਪ ਕੀਤੀ ਯਿਸੂ ਮਸੀਹ ਦੇ ਨਾਲ, ਪਰਮੇਸ਼ਵਰ ਨਾਲ ਕੀ ਕੀਤੀ ਆ? ਪਾਰਟਨਰਸ਼ਿਪ ਪਾਰਟਨਰਸ਼ਿਪ ਕੀਤੀ ਆ। ਜਦੋਂ ਤੁਹਾਨੂੰ ਇਹਦਾ ਹਿੰਟ ਵੀ ਤੁਹਾਨੂੰ ਮਿਲੂਗਾ ਨਵੇਂ ਨੇਮ ਦੇ ਵਿੱਚ ਵੀ ਮਿਲੂਗਾ, ਜਦੋਂ ਇਬਰਾਨੀਆਂ ਦੀ ਪੱਤਰੀ 7 ਭਾਗ ਪੜ੍ਹਦੇ ਆ, 7 ਭਾਗ ਦੇ ਵਿੱਚ ਲਿਖਿਆ ਜਿਹੜਾ ਮਲਕੀ ਸਿਦਕ ਸੀਗਾ ਉਹ ਯਿਸੂ ਮਸੀਹ ਦੀ, ਜਿਹੜਾ ਸ਼ਾਂਤੀ ਦਾ ਰਾਜ ਆ, ਸ਼ਾਂਤੀ ਦਾ ਰਾਜਾ ਜਿਹਨੂੰ ਕਿਹਾ ਗਿਆ ਮਲਕੀ ਸਿਦਕ ਨੂੰ। ਅਬਰਾਹਮ ਨੇ ਪਾਰਟਨਰਸ਼ਿਪ ਕੀਤੀ ਪਰਮੇਸ਼ਵਰ ਦੇ ਨਾਲ, ਅੱਧਾ ਕਹਿੰਦਾ ਦਾਨ ਮੇਰਾ ਤੇ ਅੱਧਾ ਤੇਰਾ। ਜਦੋਂ ਫੁੱਲ ਦਾਨ ਉਹਦੇ ਤੋਂ ਆਉਂਦਾ ਸੀਗਾ, ਜਦੋਂ ਕਿਤੇ ਵੀ ਉਹ ਲੁੱਟ ਕੇ ਲੈ ਗਿਆ ਇੱਕ ਜਗ੍ਹਾ ਤੇ, ਜਦੋਂ ਲੂਤ ਨੂੰ ਬੰਦੀ ਬਣਾ ਰਿਹਾ ਸੀ, ਜਦੋਂ ਉਹਨਾਂ ਦਾ ਸਭ ਕੁਝ ਲੈ ਗਿਆ, ਕਹਿੰਦਾ ਅੱਧਾ ਪਰਮੇਸ਼ਵਰ ਦਾ ਤੇ ਅੱਧਾ। ਅੱਜ ਤੁਸੀਂ ਦਸਵੰਤ ਦੇਣ ਲੱਗੇ ਰੋਂਦੇ ਆ, ਪੈਸੇ ਦੇਣ ਲੱਗੇ ਰੋਂਦੇ, ਪਰ ਪੁਰਾਣੇ ਨੇਮ ਦੇ ਵਿੱਚ ਅਬਰਾਹਮ ਨੇ ਅੱਧੇ ਅੱਧੇ ਪੰਨ ਦੀ ਕੀ ਕੀਤੀ ਪਰਮੇਸ਼ਵਰ ਨਾਲ ਪਾਰਟਨਰਸ਼ਿਪ ਕੀਤੀ। ਕੀ ਕੀਤੀ ਸੀਗੀ? ਕੀ ਕੀਤੀ ਪਰਮੇਸ਼ਵਰ ਦੇ ਨਾਲ? ਪਾਰਟਨਰਸ਼ਿਪ ਕੀਤੀ ਉਹਨੇ। ਅੱਜ ਕਿਉਂ ਪਾਰਟਨਰਸ਼ਿਪ ਦੇ ਬਾਰੇ ਦੱਸਿਆ ਜਾਂਦਾ? ਕਿਉਂਕਿ ਤੁਸੀਂ ਪਰਮੇਸ਼ਵਰ ਦੇ ਮਿੱਤਰ ਆ। ਕਿਉਂ ਤੁਸੀਂ ਪਰਮੇਸ਼ਵਰ ਦੇ ਮਿੱਤਰ ਆ? ਤੁਸੀਂ ਪਾਰਟਨਰ ਆ ਪਰਮੇਸ਼ਵਰ ਦੇ, ਨਹੀਂ ਯਕੀਨ ਹੁੰਦਾ ਤੁਹਾਨੂੰ ਮੈਂ ਦੱਸਦਾ ਕਿਸ ਤਰ੍ਹਾਂ ਪਾਰਟਨਰ ਆ। ਜਦੋਂ ਯੂਹੰਨਾ ਦੀ ਅੰਜੀਲ ਪੜ੍ਹਦੇ ਆ, ਸੁਣੋ, ਯੂਹੰਨਾ ਦੀ ਅੰਜੀਲ ਪੜ੍ਹਦੇ, ਨੋਟ ਕਰੀਆ ਕਰੋ ਕਾਪੀ ਪੈਨ ਲੈ ਕੇ, ਪਹਿਲਾ ਭਾਗ ਉਹਦੀ 14 ਆਇਤ ਵਿੱਚ ਲਿਖਿਆ, ਪਰ ਜਿਨ੍ਹਾਂ ਨੇ ਉਸਨੂੰ ਕਬੂਲ ਕੀਤਾ ਉਸਨੇ ਉਹਨਾਂ ਨੂੰ ਪਰਮੇਸ਼ਵਰ ਦੇ ਪੁੱਤਰ ਹੋਣ ਦਾ ਹੱਕ ਦਿੱਤਾ। ਹਾਲੇਲੂਇਆ ਹਾਲੇਲੂਇਆ। ਤੁਸੀਂ ਸਾਰਿਆਂ ਨੇ ਯਿਸੂ ਮਸੀਹ ਨੂੰ ਕਬੂਲ ਕੀਤਾ ਜਾਂ ਨਹੀਂ ਕੀਤਾ? ਕੀਤਾ। ਹੱਥ ਨਹੀਂ ਮੈਨੂੰ ਨਜ਼ਰ ਆਏ, ਤਾਂ ਤੁਸੀਂ ਕੀ ਆ ਪਰਮੇਸ਼ਵਰ ਦੇ ਹੁਣ? ਸੰਤਾਨ। ਬੋਲੋ, ਪੁੱਤਰ ਤੇ ਧੀਆਂ। ਸਵਰਗ ਰਾਜ ਕਿਹਦਾ ਵਾ? ਪਰਮੇਸ਼ਵਰ ਦਾ। ਸਵਰਗ ਰਾਜ ਕਿਹਦਾ ਵਾ? ਸਵਰਗ ਦੇ ਵਿੱਚ ਪਰਮੇਸ਼ਵਰ ਸਿੰਘਾਸਨ ਲਾਉਂਦਾ, ਧਰਤੀ ਉਹਦੇ ਪੈਰਾਂ ਦੀ ਚੌਂਕੀ ਆ। ਸਵਰਗ ਦੇ ਵਿੱਚ ਜਿੰਨੀ ਵੀ ਸਾਰੀ ਪ੍ਰੋਪਰਟੀ ਆ, ਸਵਰਗ ਦੀ ਤੇ ਜ਼ਮੀਨ ਦੀ ਜਿੰਨੀ ਵੀ ਸਾਰੀ ਪ੍ਰੋਪਰਟੀ ਆ, ਬਾਪ ਤੋਂ ਵਾਧਾ ਕਿਹਦੀ ਹੁੰਦੀ ਆ? ਬਾਪ ਤੋਂ ਵਾਧਾ ਕਿਹਦੀ ਹੁੰਦੀ ਆ? ਪੁੱਤਰ ਦੀ। ਬਾਪ ਤੋਂ ਵਾਧਾ ਕਿਹਦੀ ਹੁੰਦੀ ਆ? ਪੁੱਤਰ ਦੀ। ਪੁੱਤਰ ਦੀ। ਤੇ ਤੁਸੀਂ ਪਰਮੇਸ਼ਵਰ ਦੇ ਕੀ ਹੋ? ਪੁੱਤਰ। ਤੁਸੀਂ ਪਰਮੇਸ਼ਵਰ ਦੇ ਕੀ ਹੋ? ਪੁੱਤਰ। ਤੁਸੀਂ ਪਰਮੇਸ਼ਵਰ ਦੇ ਕੀ ਹੋ? ਪੁੱਤਰ। ਪੁੱਤਰ ਹੋ, ਪਾਰਟਨਰ ਆ ਪਰਮੇਸ਼ਵਰ ਦਾ ਤੁਸੀਂ।
ਯੇਸ਼ੁ ਮਸੀਹ ਤਾਂ ਹੈ ਹੀ ਸੀ, ਹੁਣ ਤੁਸੀਂ ਵੀ ਕਬੂਲ ਕਰ ਲਿਆ ਤੇ ਤੁਸੀਂ ਵੀ ਕੀ ਬਣ ਗਏ ਹੋ? ਪੁੱਤਰ, ਪੁੱਤਰ ਪਾਰਟਨਰ ਬਣ ਗਿਆ, ਤੁਸੀਂ ਪਾਰਟਨਰ ਬਣ ਗਿਆ। ਪਹਿਲਾਂ ਯੇਸ਼ੁ ਮਸੀਹ ਦਾ ਸਾਰਾ ਅਧਿਕਾਰ ਸੀਗਾ, ਜਦੋਂ ਪੂਰੀ ਦੁਨੀਆਂ ਦੇ ਵਿੱਚੋਂ ਜਿਹਨਾਂ ਨੇ ਯੇਸ਼ੁ ਮਸੀਹ ਨੂੰ ਕਬੂਲ ਕੀਤਾ ਸਾਰੇ ਪੁੱਤਰ ਬਣ ਗਿਆ, ਪਾਰਟਨਰ ਬਣ ਗਿਆ। ਤਾਂ ਹੁਣ ਤੁਸੀਂ ਯੇਸ਼ੁ ਮਸੀਹ ਦੇ ਪਾਰਟਨਰ ਆ, ਪਰਮੇਸ਼ੁਰ ਦੇ ਪਾਰਟਨਰ ਆ। ਸਵਰਗ ਦੇ ਵਿੱਚ ਵੀ ਤੁਹਾਡਾ ਅਧਿਕਾਰ ਹੋਊਗਾ ਤੇ ਦੁਨੀਆਂ ਦੇ ਵੀ ਤੁਹਾਡਾ ਅਧਿਕਾਰ ਹੋਊਗਾ ਜਦੋਂ ਪਰਮੇਸ਼ੁਰ ਦੇ ਪਾਰਟਨਰ ਬਣ ਜਾਂਦੇ ਆ, ਉਹਦੇ ਪੁੱਤਰ ਬਣ ਜਾਂਦੇ ਆ, ਉਹਦੇ ਮੈਂਬਰ ਬਣ ਜਾਂਦੇ ਆ। ਹਾਲੇਲੂਇਆ, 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 ਹਾਲੇਲੂਇਆ। ਅੱਜ ਦਸਵਾਂ ਹਿੱਸਾ ਕੱਢਣਾ ਬੜਾ ਔਖਾ ਲੱਗਦਾ, ਪਾਰਟਨਰ ਤਾਂ ਬਹੁਤ ਦੂਰ ਦੀ ਗੱਲ ਆ। ਮੈਨੂੰ ਪੈਸਾ ਨਹੀਂ ਚਾਹੀਦਾ। ਸਵਰਗ ਰਾਜ ਨੂੰ ਵਧਾਉਣਾ ਚਾਹੁੰਦੇ ਹੋ? ਲੋਕਾਂ ਨੂੰ ਬਚਾਉਣਾ ਚਾਹੁੰਦੇ ਹੋ? ਕਿੰਨੇ ਕੁ ਕਰੂਸਡ ਕਰਵਾਉਂਦੇ ਹੋ? ਅੱਜ ਤੁਸੀਂ ਚਰਚ 'ਚ ਦੋ ਰੂਹਾਂ ਲੈ ਆਉਂਦੇ ਹੋ, ਤਿੰਨ ਲੈ ਆਉਂਦੇ ਹੋ, ਜਾਂ ਇੱਕ ਲੈ ਆਉਂਦੇ ਹੋ, ਜਾਂ ਚਾਰ ਲੈ ਆਉਂਦੇ ਹੋ, ਕਰੂਸਡ ਜਦੋਂ ਤੁਸੀਂ ਕਰਾਉਂਗੇ, 1000 ਤੋਂ ਉੱਪਰ ਲੋਕ ਤਾਂ ਇਕੱਠੇ ਹੋਣਗੇ ਹੀ, ਕੀ ਉਹ ਲੋਕ ਬਚਣਗੇ? ਨਹੀਂ ਬਚਣਗੇ। ਹਾਲੇਲੂਇਆ, ਹਾਲੇਲੂਇਆ। ਪਾਰਟਨਰ ਬਣੋ ਪਰਮੇਸ਼ਵਰ ਦੇ, ਮੇਰੇ ਨਹੀਂ, ਪਰਮੇਸ਼ਵਰ ਦੇ। ਅਬਰਾਹਮ ਪਾਰਟਨਰ ਬਣਿਆ, ਉਹਦੀਆਂ ਬਰਕਤਾਂ 'ਚ ਤੁਸੀਂ ਲੈ ਰਹੇ ਹੋ। ਪਰਮੇਸ਼ਵਰ ਕਹਿੰਦਾ ਮੈਂ ਤੇਰੀ ਅੰਸ਼ ਨੂੰ ਕੀ ਦਊਂਗਾ? ਬਰਕਤ ਤੇ, ਬਰਕਤਾਂ, ਬਲੈਸਿੰਗ ਤੇ, ਬਲੈਸਿੰਗ। ਉਹਦੀ ਪਾਰਟਨਰਸ਼ਿਪ ਦੇ ਦੁਆਰਾ ਤੁਸੀਂ ਕੀ ਪਾ ਰਹੇ ਹੋ ਅੱਜ? ਬਰਕਤ ਪਾ ਰਹੇ ਹੋ ਜਾਂ ਨਹੀਂ ਪਾ ਰਹੇ ਹੋ? ਪਾ ਰਹੇ। ਤੇ ਜੇ ਉਹਨੇ ਪਾਰਟਨਰਸ਼ਿਪ ਨਾ ਕੀਤੀ ਹੁੰਦੀ, ਤੁਹਾਨੂੰ ਬਲੈਸਿੰਗ ਮਿਲਣੀ ਸੀ? ਨਹੀਂ। ਬੋਲੋ ਉੱਚੀ ਆਵਾਜ਼ ਦੇ ਨਾਲ, ਨਹੀਂ ਸੀ ਮਿਲਣੀ। ਜਦ ਤੱਕ ਤੁਸੀਂ ਪਾਰਟਨਰ ਹੀ ਨਹੀਂ ਪਰਮੇਸ਼ੁਰ ਦੇ ਸਵਰਗ ਰਾਜ ਨੂੰ ਵਧਾਉਣ ਦੇ ਲਈ। ਨਵੇਂ ਨਿਯਮ ਦੇ ਵਿੱਚ ਵੀ ਪਾਰਟਨਰ ਬਣਿਆ, ਲੋਕਾਂ ਨੇ ਆਪਣੀਆਂ ਜ਼ਮੀਨਾਂ ਜਾਇਦਾਦਾਂ ਨੂੰ ਵੇਚ ਵੇਚ ਕੇ ਆਪਣੇ ਪੈਸੇ ਚਰਨਾਂ ਦੇ ਵਿੱਚ ਰਸੂਲਾਂ ਦੇ ਲਿਆ ਕੇ ਰੱਖਦੇ ਵੀ ਲਿਆਓ, ਵਧਾਓ ਸਵਰਗ ਰਾਜ ਨੂੰ, ਵਧਾਓ ਸਵਰਗ ਰਾਜ ਨੂੰ। ਤਾਂ ਵਧਿਆ ਜਾਂ ਨਹੀਂ ਵਧਿਆ? ਵਧਿਆ। ਵਧਿਆ ਜਾਂ ਨਹੀਂ ਵਧਿਆ? ਵਧਿਆ। ਵਧਿਆ ਜਾਂ ਨਹੀਂ ਵਧਿਆ? ਵਧਿਆ। ਅੱਜ ਜੇ ਤੁਸੀਂ ਚਾਹੁੰਦੇ ਵੀ ਅਸੀਂ ਪਰਮੇਸ਼ੁਰ ਦੇ ਪਾਰਟਨਰ ਹਾਂ ਜਾਂ ਬਣਨਾ ਚਾਹੁੰਦੇ ਹਾਂ ਪਾਰਟਨਰ, ਤਾਂ ਪਰਮੇਸ਼ੁਰ ਦੇ ਸਵਰਗ ਰਾਜ ਨੂੰ ਵਧਾਉਣ ਲਈ ਮਿਹਨਤ ਕਰੋ। ਕੀ ਕਰੋ? ਮਿਹਨਤ, ਮਿਹਨਤ ਕਰੋ, ਮਿਹਨਤ ਕਰੋ। ਬਾਈਬਲ 'ਚ ਲਿਖਿਆ ਜਿੱਥੇ ਤੁਹਾਡਾ ਧਨ ਆ ਉੱਥੇ ਤੁਹਾਡਾ ਮਨ ਹੋਵੇਗਾ। ਜੇ ਤੁਹਾਡਾ ਧਨ ਤੁਸੀਂ ਘਰਾਂ 'ਚ ਬੈਂਕਾਂ 'ਚ ਜਮ੍ਹਾਂ ਕਰਨ ਦੇ ਦੁਆਲੇ ਲੱਗੇ ਹੋਏ, ਤੁਹਾਡਾ ਮਨ ਵੀ ਉੱਧਰ ਰਹੂਗਾ। ਜੇ ਤੁਹਾਡਾ ਧਨ ਯੇਸ਼ੁ ਮਸੀਹ ਵੱਲ ਆ, ਤੇ ਤੁਹਾਡਾ ਮਨ ਵੀ ਯੇਸ਼ੁ ਮਸੀਹ ਵੱਲ, ਤੁਹਾਡਾ ਮਨ ਵੀ, ਤੁਹਾਡਾ ਮਨ ਵੀ ਯੇਸ਼ੁ ਮਸੀਹ ਵੱਲ ਆ। ਹਾਲੇਲੂਇਆ, ਹਾਲੇਲੂਇਆ। ਅੱਜ ਪਾਰਟਨਰਸ਼ਿਪ ਤੁਹਾਡੀ ਹੋਣੀ ਜ਼ਰੂਰੀ ਆ ਪਰਮੇਸ਼ੁਰ ਦੇ ਨਾਲ। ਪ੍ਰਭੂ ਯੇਸ਼ੁ ਮਸੀਹ ਜੀ, ਤੂੰ ਦੇਖੋ ਪਾਰਟਨਰਸ਼ਿਪ 'ਚ ਸ਼ਰਤਾਂ ਹੁੰਦੀਆਂ। ਪ੍ਰਭੂ ਯੇਸ਼ੁ ਮਸੀਹ ਜੀ, ਮੈਂ ਆਪਣਾ ਜੀਵਨ, ਮੈਂ ਆਪਣੀ ਪ੍ਰੋਪਰਟੀ ਜਾਂ ਅੱਧਾ ਧਨ ਤੇਰੇ ਲਈ ਪ੍ਰਭੂ ਜੀ ਕੰਮ ਕਰੂੰਗਾ, ਪਰ ਤੂੰ ਵੀ ਯੇਸ਼ੁ ਮਸੀਹ ਜੀ ਮੇਰੇ ਲਈ ਕੰਮ ਕਰ। ਯੇਸ਼ੁ ਮਸੀਹ ਪੁੱਛੂਗਾ ਵੀ ਤੁਹਾਨੂੰ ਕੀ ਕੀ ਮੈਂ ਤੇਰੇ ਲਈ ਕਰਾਂ, ਫਿਰ ਜੋ ਤੁਸੀਂ ਕਹੋਗੇ ਯੇਸ਼ੁ ਮਸੀਹ ਉਹ ਤੁਹਾਡੇ ਲਈ ਕਰੇਗਾ। ਹਾਲੇਲੂਇਆ, ਹਾਲੇਲੂਇਆ। ਮਲਕੀ ਸਦਕ ਦੇ ਬਾਰੇ ਜਦੋਂ ਤੁਸੀਂ ਪੜ੍ਹਦੇ ਹੋ ਨਾ ਇਬਰਾਨੀਆਂ 7 ਭਾਗ, ਉਦੋਂ ਕੋਈ ਨਹੀਂ ਸੀ, ਨਾ ਤਾਂ ਲੇਵੀ ਸੀ ਨਾ ਜਾਜਕ ਸੀਗੇ। ਬਾਈਬਲ 'ਚ ਲਿਖਿਆ ਲੇਵੀ ਔਰ ਜਾਜਕ ਸਾਰੇ ਅਬਰਾਹਮ ਦੇ ਅੰਦਰ ਸੀ, ਉਹਨਾਂ ਨੇ ਵੀ ਆਪਣਾ ਆਪਣਾ ਦਸਵੰਤ ਅਬਰਾਹਮ ਦੇ ਦੁਆਰਾ ਦੇ ਦਿੱਤਾ। ਹਾਲੇਲੂਇਆ। ਕਿਉਂ ਜੀ? ਆਪਣਾ ਦਸਵੰਤ ਉਹਨਾਂ ਨੇ ਦੇ ਦਿੱਤਾ, ਲੇਵੀ ਔਰ ਜਾਜਕਾਂ ਨੇ, ਅਬਰਾਹਮ ਦੇ ਦੁਆਰਾ। ਜਦੋਂ ਤੁਸੀਂ ਪਰਮੇਸ਼ੁਰ ਦੇ ਨਾਲ ਪਾਰਟਨਰਸ਼ਿਪ ਕਰਦੇ ਹੋ ਸਵਰਗ ਰਾਜ ਨੂੰ ਵਧਾਉਣ ਦੇ ਲਈ, ਤਾਂ ਪਰਮੇਸ਼ੁਰ ਵੀ ਤੁਹਾਡੇ ਲਈ ਵੱਡੇ ਵੱਡੇ ਕੰਮ ਕਰੂਗਾ। ਹਾਲੇਲੂਇਆ, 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 ਹਾਲੇਲੂਇਆ। ਮੇਰੇ ਭੈਣੋ ਤੇ ਭਰਾਵੋ, ਜਦੋਂ ਤੁਸੀਂ ਪਹਿਲਾ ਸੈਮੂਅਲ ਪੜ੍ਹਦੇ ਹੋ, ਪਹਿਲਾ ਚੈਪਟਰ ਹੀ ਪੜ੍ਹਦੇ ਆ, ਉਹਦੇ ਵਿੱਚ ਹੰਨਾ ਨਾਮ ਦੀ ਇੱਕ ਔਰਤ ਆ। ਕੀ ਨਾਮ ਦੀ ਔਰਤ ਆ? ਹੰਨਾ ਨਾਮ ਦੀ ਔਰਤ ਆ। ਹੰਨਾ ਨੇ ਕੀ ਕਿਹਾ? ਪਰਮੇਸ਼ੁਰ ਜਿਹੜਾ ਤੂੰ ਮੈਨੂੰ ਬੱਚਾ ਦੇਵੇਂਗਾ ਕੀ ਹੋ ਜਾਊਗਾ? ਬੋਲ ਦਿਓ, ਤੇਰਾ ਹੋ ਜਾਊਗਾ। ਉਹਨੇ ਕਿਹਾ ਪਰਮੇਸ਼ੁਰ ਨੂੰ, ਜੋ ਤੂੰ ਮੈਨੂੰ ਦਊਗਾ ਕੀ ਹੋ ਜਾਊਗਾ? ਤੁਸੀਂ ਪੈਸਾ ਮੰਗਦੇ ਤਾਂ ਜ਼ਰੂਰ ਹੈ ਪਰਮੇਸ਼ੁਰ ਦੇ ਕੋਲੋਂ, ਪੈਸਾ ਮੰਗਦੇ ਜ਼ਰੂਰ ਹੈ। ਪਾਰਟਨਰਸ਼ਿਪ ਕਰ ਲਈ ਆ, ਹੁਣ ਤੁਹਾਨੂੰ ਬਿਜ਼ਨਸ ਚਲਾਉਣ ਲਈ ਪਰਮੇਸ਼ੁਰ ਨੇ ਪੈਸਾ ਵੀ ਦੇਣਾ, ਪਰ ਪਰਮੇਸ਼ੁਰ ਕਹਿੰਦਾ ਤੁਸੀਂ ਪੈਸਾ ਮੰਗਦੇ ਹੋ ਬਦਨੀਤੀ ਕਰਨ ਦੇ ਲਈ। ਕਾਹਦੇ ਲਈ? ਬਦਨੀਤੀਆਂ ਲਈ ਤੁਸੀਂ ਮੰਗਦੇ ਤਾਂ ਹੋ, ਪਰ ਬਦਨੀਤੀ ਨਾਲ ਮੰਗਦੇ ਹੋ। ਕਾਹਦੇ ਨਾਲ ਮੰਗਦੇ ਹੋ? ਬਦਨੀਤੀ ਨਾਲ ਮੰਗਦੇ ਹੋ, ਆਪਣੀ ਲਾਲਸਾ ਲਈ ਮੰਗਦੇ ਹੋ, ਆਪਣੀ ਐਸ਼ ਪ੍ਰਸਤੀ ਲਈ ਮੰਗਦੇ ਹੋ। ਮੈਨੂੰ ਗੱਡੀ, ਮੋਟਰਸਾਈਕਲ, ਪੈਸੇ ਮਿਲ ਜਾਣ, ਮੇਰੀ ਇੰਜੋਇਮੈਂਟ ਕੀਤੀ ਜਾਵੇ, ਮੇਰੀ ਜ਼ਿੰਦਗੀ 'ਚ ਲਾਈਫ ਬੜੀ ਸ਼ਾਂਤੀ ਨਾਲ ਹੋਵੇ, ਐਸ਼ ਨਾਲ ਰਵਾਂ, ਪਰ ਕਦੀ ਇਸ ਲਈ ਪੈਸਾ ਮੰਗਦੇ ਹੋ? ਪ੍ਰਭੂ ਜੀ, ਜਿਹੜਾ ਪੈਸਾ ਦਊਂਗਾ ਤੇਰੇ ਰਾਜ ਲਈ ਇਸਤੇਮਾਲ ਹੋਊਗਾ, ਤੇਰੇ ਕੰਮਾਂ ਲਈ ਇਸਤੇਮਾਲ ਹੋਊਗਾ। ਪਰਮੇਸ਼ੁਰ ਪਹਿਲ ਤੇਰੀ ਹੋਊਗੀ, ਪਹਿਲ ਤੇਰੀ ਹੋਊਗੀ, ਤਾਂ ਪਰਮੇਸ਼ੁਰ ਤੁਹਾਡੇ ਬਿਜ਼ਨਸ ਨੂੰ ਡਬਲ ਕਰੇਗਾ। ਹੰਨਾ ਨੇ ਬੇਟੇ ਦੀ ਮੰਗ ਕੀਤੀ, ਬੱਚੇ ਦੀ ਮੰਗ ਕੀਤੀ, ਪਰਮੇਸ਼ੁਰ ਨੇ ਦਿੱਤਾ, ਤੇ ਉਹਨੇ ਕੀ ਕੀਤਾ? ਬੋਲੋ ਚੀਵਾਜ ਦੇ ਨਾਲ, ਪਰਮੇਸ਼ੁਰ ਲਈ ਦੇ ਦਿੱਤਾ, ਪਰਮੇਸ਼ੁਰ ਲਈ ਦੇ ਦਿੱਤਾ, ਦੇ ਦਿੱਤਾ।
ਉਹਨੇ ਬੱਚਾ ਪਰਮੇਸ਼ਵਰ ਲਈ ਦੇ ਦਿੱਤਾ, ਫਿਰ ਕਿੰਨੇ ਬੱਚੇ ਦੇ ਪੁੱਤਰ ਮਿਲੇ ਉਹਨੂੰ ਬਾਅਦ ਵਿੱਚ? ਇੱਕ ਬੇਟਾ ਦੇਣ ਤੋਂ ਬਾਅਦ ਬਾਅਦ ਵਿੱਚ ਕਿੰਨੇ ਬੱਚੇ ਮਿਲੇ ਉਹਨੂੰ? ਕਿੱਦਾਂ ਦਿਨ ਮਿਲੇ? ਪੰਜ ਬੱਚੇ ਹੋਰ ਮਿਲੇ ਉਹਨੂੰ ਬਾਅਦ ਵਿੱਚ। ਕਿੰਨੇ ਬੱਚੇ ਹੋਰ ਮਿਲੇ ਆ? ਆਪਣੇ ਨਾਲ ਦੇ ਨੂੰ ਹਿਲਾਓ, ਤੂੰ ਕਹੇ ਉੱਠ ਜਾ ਸੋਹਣਾ ਨਹੀਂ ਆ, ਹਿਲਾਓ ਭਾਈ ਵੀ ਹਿਲਾਓ, ਚੰਗੀ ਤਰ੍ਹਾਂ ਹਿਲਾਉਣਾ, ਨਹੀਂ ਤਾਂ ਮੈਂ ਹਿਲਾਉਣਾ ਚੰਗੀ ਤਰ੍ਹਾਂ। ਹਿਲਾਓ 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 ਹਾਲੇ ਲੋਈਆ। ਪੁੱਛੋ ਇੱਥੇ ਹੀ ਆ, ਨਾਲ ਦੇ ਨੂੰ ਪੁੱਛੋ ਇੱਥੇ ਹੀ ਆ, ਪੁੱਛੋ ਇੱਥੇ ਹੀ ਆ, ਕਿਉਂਕਿ ਤੁਹਾਡਾ ਸਰੀਰ ਤਾਂ ਇੱਥੇ ਆ ਪਰ ਮਨ ਤੁਹਾਡਾ ਬਾਜ਼ਾਰ 'ਚ ਗਿਆ। ਨਹੀਂ ਮੈਂ ਵੱਡੇ ਦਿਨ ਲਈ ਸੂਟ ਲੈਣਾ, ਕਿਤੇ ਵੇਖ ਹੀ ਨਾ ਜਾਵੇ। ਮੈਂ ਗੌਨ ਸਵਾਉਣਾ ਹੋਏ, ਪਤਾ ਨਹੀਂ ਪੈਸੇ ਕਿੱਥੋਂ ਆਉਣੇ, ਕਿਉਂਕਿ ਤੁਸੀਂ ਬੈਠੇ ਤਾਂ ਇੱਥੇ, ਮਨ ਤੁਹਾਡਾ ਕਿਤੇ ਗਿਆ ਹੋਇਆ, ਬਾਜ਼ਾਰ ਘੁੰਮ ਰਹੇ ਹੋ ਨਾ, ਬੈਠੇ ਇੱਥੇ ਹੋ, ਝਪਕੀਆਂ ਆ ਰਹੀਆਂ ਨੀਂਦ ਦੀਆਂ, ਇੱਧਰ ਨੂੰ ਉੱਧਰ ਨੂੰ ਪੁੱਛ ਲਿਆ ਇੱਕ ਦੂਜੇ ਨੂੰ, ਇੱਥੇ ਹੀ ਹੋ। ਭੈਣੇ ਚੰਗਾ ਕੀਤਾ ਤੂੰ ਮੈਨੂੰ ਠਾਲਤਾ, ਚੰਗੇ ਮੌਕੇ ਮੈਂ ਬਚੀ ਮਰੂ, ਟਰੱਕ ਆਉਣ ਡਿਆ ਮੈਂ ਸੂਟ ਲੈ ਕੇ ਨੰਗਲ ਲੱਗੀ ਵਿੱਚ ਵੱਜਣਾ ਸੀ। ਹਾਲੇ ਲੋਈ ਆ ਮੇਰੇ ਭੈਣੋ ਤੇ ਭਰਾਵੋ, ਉਹਦੇ ਪੰਜ ਬੱਚੇ ਪਰਮੇਸ਼ਵਰ ਨੇ ਦਿੱਤੇ, ਹੋਰ ਉਹਨੂੰ ਕਿੰਨੇ ਬੱਚੇ ਦਿੱਤੇ ਆ? ਪੰਜ। ਤਿੰਨ ਪੁੱਤਰ, ਦੋ ਧੀਆਂ ਦਿੱਤੀਆਂ, ਬਾਅਦ ਵਿੱਚ ਹੋਰ ਉਹਨੂੰ ਹੰਨਾ ਨੂੰ। ਜਦੋਂ ਨੇ ਇੱਕ ਬੱਚਾ ਆਪਣੇ ਲਈ ਪਰਮੇਸ਼ਵਰ ਲਈ ਦੇ ਦਿੱਤਾ, ਉਹਦਾ ਨਾਮ ਕੀ ਸੀਗਾ? ਸੈਮੂਅਲ। ਸੈਮੂਅਲ ਫਿਰ ਮਾੜਾ ਮੋਟਾ ਨਬੀ ਸੀਗਾ? ਨਹੀਂ। ਬੋਲੋ, ਸੈਮੂਅਲ ਮਾੜਾ ਮੋਟਾ ਨਬੀ ਸੀ? ਨਹੀਂ। ਮੈਂ ਤੁਹਾਨੂੰ ਇਹ ਚੀਜ਼ ਦੱਸਣਾ ਚਾਹੁੰਦਾ, ਜਦੋਂ ਤੁਸੀਂ ਪਹਿਲ ਪਰਮੇਸ਼ਵਰ ਨੂੰ ਦਿੰਦੇ ਹੋ, ਪਾਰਟਨਰਸ਼ਿਪ ਪਰਮੇਸ਼ਵਰ ਨਾਲ ਕਰ ਲੈਂਦੇ ਹੋ, ਤੁਹਾਡੀ ਜ਼ਿੰਦਗੀ ਦੇ ਵਿੱਚ ਫਿਰ ਡਬਲ ਬਲੈਸਿੰਗ ਆਉਂਦੀ ਆ। ਕਿੰਨੀ ਬਲੈਸਿੰਗ ਆਉਂਦੀ ਆ? ਡਬਲ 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 ਮਸਾ ਆਉਂਦਾ ਤੁਹਾਡੀ ਜ਼ਿੰਦਗੀ ਦੇ ਵਿੱਚ, ਡਬਲ ਅਨੋਇੰਟਿੰਗ ਆ ਜਾਂਦੀ ਆ। ਹਾਲੇਲੂਇਆ ਹਾਲੇਲੂਇਆ। ਕਿਉਂਕਿ ਕਹੋਤਾ ਦੀ ਕਿਤਾਬ ਦੇ ਵਿੱਚ ਲਿਖਿਆ, ਤੇਰੇ ਜਿਹੜੇ ਦਸਵੰਤ ਆ, ਤੇਰੇ ਜਿਹੜੇ ਦਾਨ ਆ, ਤੇਰੇ ਲਈ ਰਾਸਤੇ ਖੋਲਦੇ ਆ, ਤੈਨੂੰ ਪਤਵੰਤਾਂ ਦੇ ਵਿੱਚ ਲਿਜਾ ਕੇ ਬਿਠਾਉਂਦੇ ਆ। ਹਾਲੇਲੂਇਆ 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 ਹਾਲੇਲੂਇਆ। ਫਿਰ ਬਾਈਬਲ ਦੇ ਦੂਸਰਾ ਕਰੰਥੀਆਂ 9 ਪਾਗ ਦੀ 6 ਵਿੱਚ ਲਿਖਿਆ, ਜਿਹੜਾ ਘੱਟ ਬੀਜਦਾ ਉਹ ਘੱਟ ਵੱਡੇਗਾ ਵੱਡੇਗਾ। ਫਿਰ ਲੁੱਕਾ ਦੀ ਅੰਜੀਲ 6 ਪਾਗ ਦੀ 38 ਵਿੱਚ ਲਿਖਿਆ, ਜਿਸ ਮਾਪ ਨਾਲ ਤੁਸੀਂ ਮਿਣਦੇ ਹੋ, ਉਸੇ ਨਾਲ ਤੁਹਾਡੇ ਲਈ ਮਿਣਿਆ ਜਾਵੇਗਾ ਮਿਣਿਆ ਜਾਵੇਗਾ। ਅੱਜ ਜਦੋਂ ਤੁਹਾਡੀ ਪਾਰਟਨਰਸ਼ਿਪ ਦੇ ਵਿੱਚ ਤੁਸੀਂ ਹੇਰਾ ਫੇਰੀ ਕਰਦੇ ਹੋ ਪਰਮੇਸ਼ਵਰ ਦੇ ਨਾਲ, ਜਦੋਂ ਪਾਰਟਨਰਸ਼ਿਪ ਦਾ ਤੁਸੀਂ ਕਰ ਲੈਂਦੇ ਹੋ ਪਰਮੇਸ਼ਵਰ ਨਾਲ, ਉਹਦੇ ਵਿੱਚ ਹੇਰਾ ਫੇਰੀ ਕਰਨ ਦੀ ਕੋਸ਼ਿਸ਼ ਕਰਦੇ ਹੋ, ਤਾਂ ਪਰਮੇਸ਼ਵਰ ਵੀ ਤੁਹਾਡੇ ਨੂੰ ਫੇਰ ਤਾਂ ਨਹੀਂ ਲਿਜਾਵੇਗਾ, ਕਿੱਥੇ ਲਿਜਾਵੇਗਾ? ਥੱਲੇ ਨੂੰ ਲਿਜਾਵੇਗਾ। ਹਾਲੇਲੂਇਆ ਹਾਲੇਲੂਇਆ। ਅੱਜ ਪਾਰਟਨਰਸ਼ਿਪ ਕਰੋ ਪਰਮੇਸ਼ਵਰ ਦੇ ਨਾਲ, ਮੇਰੇ ਨਾਲ ਨਹੀਂ, ਮੇਰੇ ਪਾਰਟਨਰ ਨਹੀਂ ਬਣਨਾ, ਮੇਰੇ ਪਾਰਟਨਰ ਨਹੀਂ ਬਣਨਾ, ਕਿਹਦੇ ਪਾਰਟਨਰ ਬਣਨਾ? ਬੋਲੋ ਜੀਵਾਇਨਾ ਜੀਵਾਇਨਾ। ਅੱਜ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਦੁਨਿਆਵੀ ਬਿਜ਼ਨਸ ਖੋਲ੍ਹਣਾ ਹੋਵੇ ਤਾਂ ਤੁਸੀਂ ਦੋ ਜਣੇ ਕੀ ਬਣ ਜਾਂਦੇ ਹੋ? ਕੀ ਬਣ ਜਾਂਦੇ ਹੋ? ਪਾਰਟਨਰ ਬਣ ਕੇ ਬਿਜ਼ਨਸ ਸ਼ੁਰੂ ਕਰਦੇ, ਅੱਧੇ ਪੈਸੇ ਮੈਂ ਲਉਣਾ, ਅੱਧੇ ਤੂੰ ਲਾ, ਆਪਾਂ ਬਿਜ਼ਨਸ ਵਧਾਵਾਂਗੇ, ਬਿਜ਼ਨਸ ਆਪਣਾ ਵਧੀਆ ਚੱਲੂਗਾ, ਤਾਂ ਬਿਜ਼ਨਸ 'ਚ ਘਾਟਾ ਪੈ ਜਾਂਦੇ ਹੋ, ਫਿਰ ਦੱਸੋ ਮੈਨੂੰ ਅਫਸੋਸ ਹੁੰਦਾ ਜਾਂ ਨਹੀਂ ਹੁੰਦਾ? ਹੁੰਦਾ ਜਾਂ ਨਹੀਂ ਹੁੰਦਾ? ਤੇ ਜੇ ਉਹੀ ਪਾਰਟਨਰਸ਼ਿਪ ਤੁਸੀਂ ਪਰਮੇਸ਼ਵਰ ਨਾਲ ਕਰ ਲਓ, ਪ੍ਰਭੂ ਯੇ ਸੁਣਦੇ ਜੀ, ਜੇ ਮੈਂ ਲੱਖ ਕਮਾਊ, 50 ਤੇਰਾ, 50 ਮੇਰਾ, ਤਾਂ ਪਰਮੇਸ਼ਵਰ ਤੁਹਾਨੂੰ ਕਰੋੜਾਂ ਦੇ ਵਿੱਚ ਲਿਜਾਵੇਗਾ, ਕਿਉਂਕਿ ਪਰਮੇਸ਼ਵਰ ਘਾਟਾ ਨਹੀਂ ਪੈਣ ਦੇਵੇਗਾ, ਘਾਟਾ ਨਹੀਂ ਪੈਣ ਦੇਵੇਗਾ। ਜਦੋਂ ਪਰਮੇਸ਼ਵਰ ਨਾਲ ਪਾਰਟਨਰਸ਼ਿਪ ਕਰਦੇ ਆ, ਪਰਮੇਸ਼ਵਰ ਨਾਲ ਪਾਰਟਨਰਸ਼ਿਪ ਕਰਦੇ ਆ, ਤਾਰੀਫ ਕਰੋ ਦੱਬ ਲਈਏ ਸੁਣਦੀ ਲਈ। ਕਿਉਂਕਿ ਪਰਮੇਸ਼ਵਰ ਤੁਹਾਨੂੰ ਘਾਟਾ ਪੈਣ ਹੀ ਨਹੀਂ ਦੇਵੇਗਾ। ਏਜੰਟ ਤੁਹਾਡੇ ਪੈਸੇ ਲੈ ਕੇ ਦੌੜ ਸਕਦੇ ਆ, ਪਰ ਜਦੋਂ ਤੁਸੀਂ ਯਿਸੂ ਮਸੀਹ ਨਾਲ ਪਾਰਟਨਰਸ਼ਿਪ ਕਰੋਗੇ, ਦੌੜਦਾ ਨਹੀਂ ਆ ਉਹ, ਤੁਹਾਨੂੰ ਦੌੜਾਊਗਾ ਅੱਗੇ ਅੱਗੇ। ਹਾਲੇਲੂਇਆ ਹਾਲੇਲੂਇਆ। ਕਿਉਂਕਿ ਯਿਸੂ ਮਸੀਹ ਉਹ ਆ ਪਰਮੇਸ਼ਵਰ ਜਿਹੜਾ ਤੁਹਾਡੇ ਮਰੇ ਹੋਏ ਪੈਸਿਆਂ ਨੂੰ ਵੀ ਦੁਬਾਰਾ ਤੁਹਾਡੀ ਜ਼ਿੰਦਗੀ 'ਚ ਲਿਆ ਸਕਦਾ। ਆਮੇਨ ਹਾਲੇਲੂਇਆ ਹਾਲੇਲੂਇਆ। ਜਿੱਥੋਂ ਤੁਹਾਨੂੰ ਉਮੀਦ ਨਹੀਂ ਪਰਮੇਸ਼ਵਰ, ਉੱਥੋਂ ਵੀ ਮਹੱਈਆ ਕਰਵਾ ਸਕਦਾ ਵਾ। ਆਮੇਨ ਆਮੇਨ। ਹੁਣ ਏਲੀਆ ਬਾਰੇ ਤਾਂ ਵਿਧਵਾ ਔਰਤ ਬਾਰੇ ਸਾਰੇ ਜਾਣਦੇ ਹੋ ਜਾਂ ਨਹੀਂ ਜਾਣਦੇ? ਜਾਣਦੇ। ਜਾਣਦੇ ਹੋ ਜਾਂ ਨਹੀਂ ਜਾਣਦੇ? ਜਾਣਦੇ। ਪਹਿਲੇ ਰਾਜ ਦੇ ਵਿੱਚ ਤੁਸੀਂ ਬਹੁਤ ਵਾਰੀ ਪੜ੍ਹਿਆ, ਉਹਦੇ ਤੋਂ ਇੱਕ ਮੁੱਠੀ ਆਟਾ ਤੇ ਥੋੜਾ ਜਿਹਾ ਕੁੱਪੀ ਚ ਤੇਲ। ਕਹਿੰਦੀ ਮੈਂ ਖਾਣਾ ਤੇ ਮੇਰੇ, ਮੈਂ ਖਾਣਾ ਤੇ ਮੇਰੇ, ਤਾਂ ਉੱਥੇ ਪਰਮੇਸ਼ਵਰ ਦਾ ਕੀ ਚਲਾ ਗਿਆ? ਬੋਲ ਦਿਓ ਚੀ ਵਾਜਨਾ, ਦਾਸ ਚਲਾ ਗਿਆ। ਹੁਣ ਸੁਣੋ, ਤੁਸੀਂ ਪੈਸਾ ਜੋੜਿਆ ਆਪਣੇ ਲਈ, ਰੋਟੀ ਪਾਣੀ ਤੁਸੀਂ ਆਪਣੇ ਲਈ ਪਕਾਉਣ ਡਿਆ, ਰੋਟੀ ਪਾਣੀ ਤੁਸੀਂ ਆਪਣੇ ਲਈ ਖਾਣ ਡਿਆ, ਤਾਂ ਉੱਥੇ ਪਰਮੇਸ਼ਵਰ ਦਾ ਦਾਸ ਆ ਗਿਆ। ਉੱਥੇ ਪਰਮੇਸ਼ਵਰ ਦਾ ਕੀ ਆ ਗਿਆ? ਦਾਸ ਆ ਗਿਆ। ਉਹ ਕਹਿੰਦਾ ਜਾ ਪਹਿਲਾਂ ਪਹਿਲਾਂ ਲੈ ਕੇ ਆਈ ਜਾਂ ਨਹੀਂ ਆਈ? ਫਿਰ ਤੇਲ ਮੁੱਕ ਗਿਆ, ਆਟਾ ਵੀ ਮੁੱਕ ਗਿਆ, ਮਰ ਗਿਆ। ਉਹਦੀ ਵਜ੍ਹਾ ਨਾ ਉਹਦਾ ਪੂਰਾ ਘਰਾਣਾ ਰੋਟੀ
ਬੋਲ ਦਿਓ ਉਹਦੀ ਵਜ੍ਹਾ ਨਾਲ ਪੂਰਾ ਘਰਾਣਾ ਰੋਟੀ ਖਾਂਦਾ ਰਿਹਾ ਹਾਲੇਲੂਇਆ ਹਾਲੇਲੂਇਆ ਕੁੱਪੀ ਚੋਂ ਤੇਲ ਨਹੀਂ ਮੁੱਕਿਆ ਜਿਹੜੀ ਪਿੰਡੇ ਤੇ ਵੀ ਖੁਸ਼ਕੀ ਆਈ ਹੁੰਦੀ ਸੀ ਉਹਦੇ ਕੁੱਪੀ ਚੋਂ ਲਾਉਂਦੇ ਹੁੰਦੇ ਸੀ ਤੇਲ ਵੀ ਸਿਰ 'ਚ ਸ਼ਿਕਰੀ ਪੈ ਗਈ ਆ ਪਿੰਡੇ ਤੇ ਖੁਸ਼ਕੀ ਆ ਗਈ ਆ ਲਾ ਲਓ ਤੇਲ ਹੁਣ ਸਰਦੀਆਂ ਦੇ ਵਿੱਚ ਤੇਲ ਨਹੀਂ ਪਰਮੇਸ਼ਰ ਨੇ ਮੁੱਕਣ ਦਿੱਤਾ ਕਿਉਂ ਕਿਉਂਕਿ ਉਹਨੇ ਪਹਿਲ ਪਰਮੇਸ਼ਰ ਇੱਥੇ ਉਹਨੇ ਪਰਮੇਸ਼ਰ ਨਾਲ ਪਾਰਟਨਰਸ਼ਿਪ ਕੀਤੀ ਕੀ ਪਾਰਟਨਰਸ਼ਿਪ ਕੀਤੀ ਸੁਣੋ ਜੇ ਉਹ ਖਾਂਦੀ ਆਪਣੇ ਲਈ ਇੱਕ ਹੀ ਮੁੱਠੀ ਸੀ ਤੇ ਥੋੜ੍ਹਾ ਜਿਹਾ ਤੇਲ ਸੀ ਕੀ ਹੋਣਾ ਸੀ ਉਹਨਾਂ ਨੇ ਮਰ ਜਾਣਾ ਸੀ ਮਰਨਾ ਸੀ ਜਾਂ ਨਹੀਂ ਮਰਨਾ ਸੀ ਮਰ ਜਾਣਾ ਸੀ ਇੱਥੇ ਜੀਣ ਤੇ ਮੌਤ ਦੀ ਪਾਰਟਨਰਸ਼ਿਪ ਹੋ ਰਹੀ ਆ ਮਰਨ ਤੇ ਜੀਣ ਦੀ ਕੀ ਹੋ ਰਹੀ ਆ ਮਰਨ ਤੇ ਜੀਣ ਦੀ ਕੀ ਹੋ ਰਹੀ ਆ ਪਾਰਟਨਰਸ਼ਿਪ ਹੋ ਰਹੀ ਆ ਪਰਮੇਸ਼ਵਰ ਦੇ ਨਾਲ ਪਰਮੇਸ਼ਵਰ ਕਹਿੰਦਾ ਮੈਨੂੰ ਦੇ ਦੇ ਜੇ ਉਹ ਕਹਿੰਦੀ ਮੈਂ ਨਹੀਂ ਦੇ ਸਕਦੀ ਨਹੀਂ ਤੇ ਮੈਂ ਮਰ ਜਾਣਾ ਪਰਮੇਸ਼ਵਰ ਕਹਿੰਦਾ ਦਊਂਗੇ ਤੇ ਤੁਹਾਨੂੰ ਵੀ ਉਹ ਦਊਂਗੇ ਤੇ ਤੁਹਾਨੂੰ ਵੀ ਦਿੱਤਾ ਜਾਵੇਗਾ ਇੱਥੇ ਉਹਨੇ ਪਰਮੇਸ਼ਵਰ ਨੂੰ ਪਾਰਟਨਰਸ਼ਿਪ ਕਰ ਲਈ ਹੈਲੋ ਕਰ ਲਈ ਮੈਂਬਰਸ਼ਿਪ ਕਰ ਲਈ ਦਾਸ ਨੂੰ ਖਵਾਤਾ ਤੇ ਉਹਦਾ ਕਰਾਣਾ ਖਾਂਦਾ ਰਿਹਾ ਸਾਡੇ ਪਿੰਡ ਦਾ ਕਰਾਣਾ ਖਾਂਦਾ ਰਿਹਾ ਉਹਦਾ ਨਾ ਤੇਲ ਮੁੱਕਿਆ ਨਾ ਆਟਾ ਮੁੱਕਿਆ ਇੱਕ ਵਾਰੀ ਚੱਲ ਕੇ ਦੇਖੋ ਤਾਂ ਸਹੀ ਪਰਮੇਸ਼ਵਰ ਦੇ ਨਾਲ ਪਾਰਟਨਰਸ਼ਿਪ ਕਰਕੇ ਦੇਖੋ ਤਾਂ ਸਹੀ ਪਰਮੇਸ਼ਵਰ ਦੇ ਨਾਲ ਭਾਈ ਮਨਜੀਤ ਮਸੀਹ ਜੀ ਬੈਠੇ ਆ ਇਹਨਾਂ ਨੇ ਪਾਰਟਨਰਸ਼ਿਪ ਕੀਤੀ ਪਰਮੇਸ਼ਵਰ ਦੇ ਨਾਲ ਭਾਈ ਕੁਲਦੀਪ ਬੈਠਾ ਇਹਨਾਂ ਦਾ ਬ੍ਰਦਰ ਪਾਰਟਨਰਸ਼ਿਪ ਕੀਤੀ ਪਰਮੇਸ਼ਵਰ ਦੇ ਨਾਲ ਮੇਰਨਾ ਨਹੀਂ ਕੋਈ ਪਾਰਟਨਰ ਨਾ ਮੇਰਾ ਕੋਈ ਪਾਰਟਨਰ ਆ ਮੇਰਾ ਪਾਰਟਨਰ ਬੈਠਾ ਉਹ ਸੋਫੇ ਦੇ ਉੱਤੇ ਮੇਰਾ ਲਾਈਫ ਪਾਰਟਨਰ ਕਿਉਂ ਦਿੰਦਾ ਰੱਬ ਤੁਹਾਨੂੰ ਜਿਹੜੇ ਛੜੇ ਆ ਉਹਨਾਂ ਦਾ ਮੈਨੂੰ ਪਤਾ ਨਹੀਂ ਜਿਹੜੇ ਵਿਆਹੇ ਹੋਏ ਆ ਹੱਥ ਤਕੜੇ ਕਰ ਲਓ ਪਾਰਟਨਰ ਦਿੱਤਾ ਰੱਬ ਨੇ ਜਾਂ ਨਹੀਂ ਦਿੱਤਾ ਪਸਲੀ ਦਿੱਤੀ ਜਾਂ ਨਹੀਂ ਦਿੱਤੀ ਜੇ ਪਸਲੀ ਨੂੰ ਪਸਲੀ ਵਾਲੀ ਜਗ੍ਹਾ ਤੇ ਰੱਖੂਗੇ ਦਿਲ ਦੇ ਕੋਲ ਦਿਲ ਦੇ ਨਾਲ ਦਿਲ ਦੇ ਵਿੱਚ ਫਿਰ ਨਹੀਂ ਚੁੱਭਦੀ ਜੇ ਪਸਲੀ ਨੂੰ ਇੱਧਰ ਉੱਧਰ ਕਰ ਲਾਂਗੇ ਵੀ ਪਸਲੀ ਤੰਗ ਬੜਾ ਕਰਦੀ ਉਹ ਚੁੱਭਦੀ ਬੜੀ ਉਹ ਕਿਉਂਕਿ ਤਿੱਖੀ ਬੜੀ ਹੁੰਦੀ ਉਹ ਪਸਲੀ ਹਾਲੇਲੂਇਆ ਹਾਲੇਲੂਇਆ ਪਾਰਟਨਰ ਦਿੰਦਾ ਰੱਬ ਤੁਹਾਨੂੰ ਸਹੀ ਚੱਲਣ ਦੇ ਵਿੱਚ ਗਾਈਡਨੈਂਸ ਮਿਲਦੀ ਆ ਜੇ ਦੁਨੀਆ ਤੇ ਚੱਲਣ ਲਈ ਤੁਹਾਨੂੰ ਪਰਮੇਸ਼ਵਰ ਨੇ ਪਾਰਟਨਰ ਦੇ ਦਿੱਤਾ ਤੇ ਮਸੀਹ ਦੇ ਵਿੱਚ ਜੇ ਚੱਲਣਾ ਤੁਹਾਨੂੰ ਪਰਮੇਸ਼ਵਰ ਨਾਲ ਪਵਿੱਤਰ ਆਤਮਾ ਨਾਲ ਮੈਂਬਰਸ਼ਿਪ ਪਾਰਟਨਰਸ਼ਿਪ ਕਰਨੀ ਪੈਣੀ ਆ ਪਾਰਟਨਰਸ਼ਿਪ ਕਰਨੀ ਪੈਣੀ ਆ ਪਾਰਟਨਰਸ਼ਿਪ ਕਰਨੀ ਪੈਣੀ ਪਰਮੇਸ਼ਵਰ ਦੇ ਨਾਲ ਪਵਿੱਤਰ ਆਤਮਾ ਦੇ ਨਾਲ ਹਾਲੇਲੂਇਆ ਹਾਲੇਲੂਇਆ ਐਗਰੀ ਹੋ ਮੇਰੇ ਨਾਲ ਜ਼ਰੂਰੀ ਨਹੀਂ ਮੈਂ ਪੈਸੇ ਵਾਲੀ ਪਾਰਟਨਰਸ਼ਿਪ ਕਹਿ ਰਿਹਾ ਭੈਣੋ ਦੇ ਭਰਾਵੋ ਇਹ ਦਿਮਾਗ 'ਚੋਂ ਕੱਢ ਦਿਓ ਪ੍ਰਭੂ ਯਿਸੂ ਮਸੀਹ ਕਹਿੰਦਾ ਮੇਰਾ ਨਾਮ ਲੈ ਕੇ ਪਿਤਾ ਤੋਂ ਮੰਗੂੰਗੇ ਤੁਹਾਨੂੰ ਦੂਜਾ ਸਹਾਇਕ ਭੇਜੇਗਾ ਜਿਹੜਾ ਤੁਹਾਨੂੰ ਸਾਰੀਆਂ ਹੀ ਗੱਲਾਂ ਆਉਣ ਵਾਲੀਆਂ ਕਈਆਂ ਦੀਆਂ ਘਰ ਵਾਲੀਆਂ ਸਲਾਹਾਂ ਦਿੰਦੀਆਂ ਜਾਂ ਨਹੀਂ ਦਿੰਦੀਆਂ ਵਧੀਆ ਨਹੀਂ ਜੀ ਸਾਹਿਬ ਜੀ ਇੱਦਾਂ ਨਾ ਕਰਿਓ ਇੱਦਾਂ ਨਾ ਕਰਿਓ ਇੱਦਾਂ ਨਾ ਕਰਿਓ ਆਹ ਗਲਤ ਹੈ ਇਹ ਸਹੀ ਹੈ ਇੱਥੇ ਨਹੀਂ ਉੱਥੇ ਕਰਨਾ ਇੱਦਾਂ ਕਰਨੀ ਪਾਰਟਨਰ ਦਿੱਤਾ ਰੱਬ ਨੇ ਕਿ ਨਹੀਂ ਮੈਨੂੰ ਤਾਂ ਇੱਕ ਪਾਰਟਨਰ ਮਿਲਿਆ ਹੁਣ ਕਈਆਂ ਦਾ ਪਤਾ ਨਹੀਂ ਦੋ ਦੋ ਤਿੰਨ ਤਿੰਨ ਲਈ ਫਿਰਦੇ ਹੁਣ ਘਰੇ ਵੀ ਪਾਰਟਨਰ ਆ ਕੰਮ 'ਤੇ ਵੀ ਪਾਰਟਨਰ ਆ ਬਾਹਰ ਵੀ ਪਾਰਟਨਰ ਆ ਅਤੇ ਜਿੱਦਣ ਉਹ ਤਿੰਨ ਚਾਰ ਪਾਰਟਨਰ ਰਲ ਗਏ ਫਿਰ ਤੁਹਾਨੂੰ ਪਾਰਟਨਰ ਪਤਾ ਲੱਗਣਾ ਹੁੰਦਾ ਕੀ ਆ ਸਮਝਦੇ ਹੋ ਭਾਈਓ ਦੇਖੋ ਪਾਰਟਨਰਸ਼ਿਪ ਕੀਤੀ ਆ ਵਿਧਵਾ ਨੇ ਉਹਦੇ ਘਰ ਦੇ ਵਿੱਚ ਕੀ ਆ ਗਈ ਆ ਉਹਦੇ ਕੋਲ ਮੌਤ ਸੀਗੀ ਉਹਦੇ ਘਰ ਦੇ ਵਿੱਚ ਕੀ ਸੀਗੀ ਮੌਤ ਸੀਗੀ ਉਹਨੇ ਖਾਣਾ ਕਹਿੰਦੀ ਮੈਂ ਤੇ ਮੇਰੇ ਬੇਟੇ ਨੇ ਖਾਣਾ ਤੇ ਮੌਤ ਹੀ ਆ ਨਾ ਉਹਦੇ ਘਰ ਦੇ ਵਿੱਚ ਪਰ ਜਦੋਂ ਉਹਨੇ ਪਰਮੇਸ਼ਵਰ ਨਾਲ ਪਾਰਟਨਰਸ਼ਿਪ ਕੀਤੀ ਕਿਉਂਕਿ ਪਰਮੇਸ਼ਵਰ ਨੇ ਯਿਸੂ ਮਸੀਹ ਨਾਲ ਪਾਰਟਨਰਸ਼ਿਪ ਕਰਨ ਦਾ ਮਤਲਬ ਆ ਤੁਹਾਡੀ ਜ਼ਿੰਦਗੀ 'ਚ ਜੀਵਨ ਆ ਜਾਣਾ ਅਨੰਤ ਜੀਵਨ ਆ ਜਾਣਾ ਅਨੰਤ ਜੀਵਨ ਅਨੰਤ ਜੀਵਨ ਆ ਅਨੰਤ ਜੀਵਨ ਆ ਯਿਸੂ ਮਸੀਹ ਦੇ ਨਾਲ ਪਾਰਟਨਰਸ਼ਿਪ ਕਰਨ ਦੇ ਨਾਲ ਘਾਟਾ ਨਹੀਂ ਵਾਧਾ ਹੀ ਵਾਧਾ ਦਾ ਪਰਮੇਸ਼ਵਰ ਨਾਲ ਪਾਰਟਨਰਸ਼ਿਪ ਕਰਨ ਦੇ ਵਿੱਚ ਪਰਮੇਸ਼ਵਰ ਨਾਲ ਕੀ ਬਣਨਾ ਅੱਜ ਤੋਂ ਉਹਦੇ ਸਵਰਗ ਰਾਜ ਨੂੰ ਵਧਾਉਣਾ ਵਾ ਉਹਦੇ ਸਵਰਗ ਰਾਜ ਨੂੰ ਵਧਾਉਣਾ ਵਾ ਅਸੀਂ ਅੱਜ ਉਹਦੇ ਸਵਰਗ ਰਾਜ ਨੂੰ ਵਧਾਉਣਾ ਵਾ ਜੇ ਸਾਨੂੰ ਪਰਮੇਸ਼ਵਰ ਨੇ ਪਾਰਟਨਰ ਬਣਾਇਆ ਤੁਹਾਨੂੰ ਬਿਜ਼ਨਸ ਮਿਲਿਆ ਵਾ ਤੁਹਾਨੂੰ ਪਤਾ ਕੀ ਮਿਲਿਆ ਵਾ ਕੀ ਬਿਜ਼ਨਸ ਆ ਬੋਲੋ ਪਾਸਟਰ ਜੀ ਢਿੱਡ ਵਧਾਉਣਾ ਇਹ ਬਿਜ਼ਨਸ ਆ ਮੋਟੇ ਹੋ ਜਾਓ ਜਾਂ ਘਰ ਵੱਡਾ ਬਣਾਉਣਾ ਜਾਂ ਦੁਨਿਆਵੀ ਬਿਜ਼ਨਸ ਵਧਾਉਣਾ ਸਵਰਗ ਰਾਜ ਨੂੰ ਧਰਤੀ ਦੇ ਉੱਤੇ ਤੁਸੀਂ ਅੰਬੈਸਡਰ ਆ ਪਰਮੇਸ਼ਵਰ ਦੇ ਤੁਸੀਂ ਕੀ ਹੋ ਬੋਲ ਦਿਓ ਰਾਜਦੂਤ ਆ ਭੂਤ ਨਾ ਬਣਿਓ ਰਾਜਦੂਤ ਆ ਤੁਸੀਂ ਜਿਹੜਾ ਰਾਜਦੂਤ ਹੁੰਦਾ ਆਪਣੇ ਦੇਸ਼ ਨੂੰ ਕੀ ਕਰਦਾ ਵਾ
ਵਧਾਉਂਦਾ ਵਾ ਆਪਣੇ ਦੇਸ਼ ਦੀ ਤਰੱਕੀ ਵਾਸਤੇ ਬਾਹਰਲੇ ਰਾਜਦੂਤਾਂ ਦੇ ਨਾਲ ਮਿਲਦਾ ਜਾ ਜਾ ਕੇ। ਮੈਂ ਇੰਡੀਆ ਦਾ ਰਾਜਦੂਤ ਹਾਂ, ਮੈਂ ਇੰਡੀਆ ਦਾ ਅੰਬੈਸਡਰ ਹਾਂ, ਮੈਂ ਆਪਣੇ ਦੇਸ਼ ਦੇ ਵੱਲੋਂ ਤੁਹਾਡੇ ਨਾਲ ਮੁਲਾਕਾਤ ਕਰਨ ਆਇਆ ਵੀ ਮੇਰੇ ਦੇਸ਼ ਦੀ ਤਰੱਕੀ ਹੋ ਸਕੇ। ਜਦੋਂ ਤੁਸੀਂ ਪਰਮੇਸ਼ਵਰ ਦੇ ਰਾਜਦੂਤ ਬਣ ਜਾਓਗੇ, ਪਾਰਟਨਰ ਬਣ ਜਾਓਗੇ, ਤੁਸੀਂ ਰਾਜ ਨੂੰ ਵਧਾਓਗੇ, ਸਵਰਗ ਰਾਜ ਨੂੰ ਵਧਾਓਗੇ। ਹਾਲੇਲੂਇਆ, ਸਵਰਗ ਰਾਜ ਨੂੰ ਵਧਾਓਗੇ ਜਦੋਂ ਪਰਮੇਸ਼ਵਰ ਨਾਲ ਪਾਰਟਨਰਸ਼ਿਪ ਕਰੋਗੇ। ਜਦੋਂ ਆਦਮੀ ਤੇ ਔਰਤ ਦੀ ਪਾਰਟਨਰਸ਼ਿਪ ਹੁੰਦੀ ਆ, ਪਾਰਟਨਰ ਮਿਲਦੇ ਆ, ਘਰ ਵੱਧਦਾ ਜਾਂ ਨਹੀਂ ਵੱਧਦਾ? ਵੱਧਦਾ। ਥੋੜਾ ਜਿਹਾ ਬੋਲ ਦਿਓ ਜੀ ਭਾਈ ਨਾ। ਵੱਧਦਾ ਮਤਲਬ ਸਮਝ ਦਿਓ, ਮੇਰੀ ਪਤਨੀ ਦਾ ਤੇ ਮੇਰਾ ਜਦੋਂ ਮਿਲਾਪ ਹੋਣਾ, ਇਸਦੀ ਜਦੋਂ ਮਿਲਣਾ ਵਾ, ਪਾਰਟਨਰਸ਼ਿਪ ਸਾਡੀ ਹੋਣੀ, ਸਾਡਾ ਪਰਿਵਾਰ ਵਧਣਾ ਜਾਂ ਘਟਣਾ ਵਾ? ਵਧਣਾ। ਬੱਚੇ ਪੈਦਾ ਹੋਣਗੇ, ਪਾਰਟਨਰਸ਼ਿਪ ਦੇ ਵਿੱਚ ਬੱਚੇ ਪੈਦਾ ਹੋਣਗੇ, ਤੁਸੀਂ ਵੱਧਦੇ ਜਾਓਗੇ। ਜਦੋਂ ਤੁਹਾਡੀ ਪਰਮੇਸ਼ਵਰ ਨਾਲ ਪਾਰਟਨਰਸ਼ਿਪ ਹੋ ਜਾਊਗੀ, ਰਾਜਦੂਤ ਬਣ ਕੇ ਕੰਮ ਕਰੋਗੇ, ਸਾਡੇ ਬੱਚੇ ਪੈਦਾ ਹੋਣਗੇ, ਪਰਿਵਾਰ ਵਧੂਗਾ, ਬਿਜਨਸ ਵਧੂਗਾ, ਸਵਰਗ ਰਾਜ ਵਧੂਗਾ। Holy God, Jesus! God, Hallelujah! Hallelujah! Swarg Raj Dood ban jao! Ambassador ban jao! Partner ban jao! ਟਾਡੀਆਂ ਮਰੀਆਂ ਹੋਈਆਂ ਚੀਜ਼ਾਂ ਜਿੰਦਾ ਹੋ ਜਾਣਗੀਆਂ ਯਿਸੂ ਦੇ ਸਮਰਥੀ ਨਾਮ ਮੈਂ। ਆਮੇਨ! ਹਾਲੇਲੂਇਆ! ਹਾਲੇਲੂਇਆ! ਜਦ ਤੱਕ ਤੁਸੀਂ ਪਰਮੇਸ਼ਵਰ ਦੇ ਰਾਜਦੂਤ ਨਹੀਂ, ਪਾਰਟਨਰ ਨਹੀਂ ਆ, ਤੁਹਾਡੀ ਕੋਈ ਮਦਦ ਨਹੀਂ ਕਰੂਗਾ, ਤੁਹਾਡੀ ਕੋਈ ਮਦਦ ਨਹੀਂ ਕਰੂਗਾ। ਜਦੋਂ ਮੈਂਬਰਸ਼ਿਪ 'ਚ ਪਾਰਟਨਰਸ਼ਿਪ 'ਚ ਕੀ ਹੁੰਦਾ, ਜੇ ਤੇਰੇ ਤੋਂ ਪੈਸੇ ਘੱਟ ਆ ਤਾਂ ਤੇਰੇ ਪਾਰਟਨਰ ਨੇ ਤੇਰੀ ਕੀ ਕਰ ਦੇਣੀ ਆ? ਹੈਲਪ। ਤੇਰੇ ਪਾਰਟਨਰ ਦੇ ਤੇਰੀ ਕੀ ਕਰਨੀ ਆ? ਮਦਦ ਕਰਨੀ ਆ, ਹੈਲਪ ਕਰਨੀ ਆ। ਇਸੇ ਤਰ੍ਹਾਂ ਜਦੋਂ ਤੁਸੀਂ ਯਿਸੂ ਮਸੀਹ ਦੇ ਪਾਰਟਨਰਸ਼ਿਪ ਕਰਦੇ ਹੋ, ਪਰਮੇਸ਼ਵਰ ਨਾਲ ਮੈਂਬਰਸ਼ਿਪ ਕਰਦੇ ਹੋ, ਯਿਸੂ ਮਸੀਹ ਨਾਲ ਪਾਰਟਨਰਸ਼ਿਪ ਕਰਦੇ ਹੋ, ਤੇ ਉਹ ਤੁਹਾਡੀ ਤੁਸੀਂ ਤੇ ਨਹੀਂ ਕਰੀ ਚਲੋ ਮਦਦ ਕਰਦੇ, ਪਰਮੇਸ਼ਵਰ ਨੇ ਤੁਹਾਡੀ ਮਦਦ ਤੇ ਮਦਦ ਕਰਦੇ ਹੀ ਰਹਿਣਾ ਵੀ ਤੂੰ ਵੱਧਦਾ ਜਾਵੇਂ, ਵੱਧਦਾ ਜਾਵੇਂ, ਘਾਟਾ ਨਾ ਪਵੇ, ਵੱਧਦਾ ਹੀ ਜਾਵੇਂ। ਇੱਕ ਬ੍ਰਦਰ ਬੜਾ ਗਰੀਬ, ਉੱਥੋਂ ਚਰਚ 20 ਕਿਲੋਮੀਟਰ ਦੂਰ, ਇਹ ਘੱਟੋ ਘੱਟ ਵੀ 70-75 ਦੀ ਗੱਲ ਆ, 1970-75 ਦੀ ਗੱਲ, ਸੁਣੋ ਗਵਾਈ ਨੂੰ। ਬੜਾ ਗਰੀਬ, ਉੱਥੋਂ ਕਿਰਾਏ ਲਈ ਸਿਰਫ ਪੈਸੇ, ਇੱਕ ਸਾਈਡ ਤੋਂ ਵਾਪਸ ਆਉਣ ਲਈ, ਇੱਕ ਸਾਈਡ ਤੋਂ ਲਿਫਟ ਲੈ ਕੇ ਚਲਾ ਗਿਆ। ਉੱਥੋਂ 2 ਰੁਪਈਏ ਸੀਗੇ, ਕਿਉਂਕਿ 70 ਦੇ ਵਿੱਚ 75 ਦੇ ਵਿੱਚ ਕਿਰਾਇਆ ਬਹੁਤ ਘੱਟ ਹੁੰਦਾ, ਤਾਂਗੇ ਚੱਲਦੇ ਹੁੰਦੇ, ਕੀ ਚੱਲਦੇ ਸੀਗੇ ਉਦੋਂ? ਤਾਂਗੇ, ਤਾਂਗੇ ਚੱਲਦੇ ਸੀਗੇ। ਉਹਨੇ 2 ਰੁਪਈਏ 5 ਰੁਪਈਏ ਰੱਖੇ ਹੋਏ ਕਿਰਾਏ ਵਾਸਤੇ, 20 ਕੋ ਦੂਰ ਜਾਣਾ ਸੀਗਾ, 20 ਕਿਲੋਮੀਟਰ ਸੀਗਾ ਜਿੱਥੇ ਚਰਚ ਸੀ ਉਹਦਾ। ਬੜਾ ਗਰੀਬ ਸੀਗਾ, ਪੜ੍ਹਿਆ ਲਿਖਿਆ ਬੜਾ ਸੀਗਾ, ਪੜ੍ਹ ਗਿਆ ਸਰਕਾਰੀ ਸਕੂਲਾਂ ਦੇ ਵਿੱਚ ਹੀ, ਇੰਨਾ ਕੁ ਇੰਟੈਲੀਜੈਂਟ ਸੀਗਾ। ਉਹਨੇ ਲਿਫਟ ਲਈ, ਲਿਫਟ ਉਹਨਾਂ ਨੂੰ ਕਿਸੇ ਨੇ ਛੱਡ ਦਿੱਤਾ, ਚਲੋ ਯਾਰ ਦੋਸਤੋ ਕਈ ਵਾਰੀ ਮਿਲ ਜਾਂਦੇ, ਤਾਂ ਸਾਈਕਲ ਚੱਲਦੇ ਹੁੰਦੇ, ਸਾਈਕਲ ਦਾ ਜ਼ਮਾਨਾ ਸੀਗਾ, ਸਾਈਕਲ 'ਤੇ ਕਿਸੇ ਜਾਂਦੇ ਹੋਏ ਲਿਫਟ ਦੇ ਦਿੱਤੀ। ਜਦੋਂ ਬੰਦਗੀ ਦੇ ਵਿੱਚ ਗਿਆ, ਬੰਦਗੀ ਦੇ ਵਿੱਚ ਪ੍ਰਚਾਰ ਚੱਲੇ ਵੀ ਪਰਮੇਸ਼ੁਰ ਲਈ ਦਾਨ ਬੀਜੋ, ਪਰਮੇਸ਼ੁਰ ਲਈ ਕੀ ਬੀਜੋ? ਦਾਨ ਬੀਜੋ, ਵੀ ਉਹ ਚਰਚ 'ਚ ਪ੍ਰਚਾਰ ਪਾਸਟਰ ਜੀ ਨੇ ਕੀਤਾ ਵੀ ਚਰਚ ਵਾਸਤੇ ਦਾਨ ਬੀਜੋ, ਆਪਾਂ ਪ੍ਰਭੂ ਦੇ ਕੰਮ ਨੂੰ ਵਧਾਉਣਾ। ਉਹਨੇ ਜਦੋਂ ਆਪਣੀ ਜੇਬ 'ਚ ਹੱਥ ਪਾਇਆ, ਉਹਨੇ ਦੇਖਿਆ ਯਾਰ 5 ਰੁਪਈਏ ਮੇਰੇ ਕੋਲ ਆ, ਮੁੜ ਕੇ 20 ਕਿਲੋਮੀਟਰ ਤੁਰ ਕੇ ਜਾਣਾ, ਜੂਨ ਦਾ ਮਹੀਨਾ, ਉੱਥੋਂ ਧੁੱਪ ਇੰਨੀ ਪੈਂਦੀ, ਰਾਤ 'ਚ ਗਸ਼ ਖਾ ਕੇ ਨਾ ਡਿੱਪਵਾਂ, ਵੀ ਇਹੀ 5 ਰੁਪਈਏ ਮੇਰੇ ਤੋਂ, ਕੰਮ ਮੈਨੂੰ ਹਾਲੇ ਮਿਲਿਆ ਨਹੀਂ ਆ। ਉਹਨੇ ਕੀ ਕੀਤਾ? ਕਹਿੰਦਾ ਪ੍ਰਭੂ ਜੀ ਤੇਰਾ ਧੰਨਵਾਦ ਆ, ਕਹਿ ਕੇ ਆਪਣੇ 5 ਰੁਪਈਏ ਉਹਨੇ ਦਾਨ ਬਾਕਸ ਦੇ ਵਿੱਚ ਪਾ ਦਿੱਤੇ, ਦਾਨ ਬਾਕਸ ਦੇ ਵਿੱਚ ਪਾ ਦਿੱਤੇ। ਉੱਥੋਂ ਤੁਰ ਕੇ ਘਰੇ ਆ ਗਿਆ, ਤੁਰ ਕੇ ਕੀ ਆ ਗਿਆ? ਘਰੇ ਆ ਗਿਆ। ਜਦੋਂ ਤੁਰ ਕੇ ਜਦੋਂ ਘਰੇ ਆਇਆ, ਰੇਡੀਓ ਚੱਲਦੇ ਸੀ, ਰੇਡੀਓ ਦੇ ਉੱਤੇ ਇੰਟਰਵਿਊ ਵਾਸਤੇ ਨਿਊਜ਼ ਆਈ ਵੀ ਏਅਰਪਲੇਨ ਜਿਹੜੇ ਜਹਾਜ਼ ਦੇ ਪਾਰਟਸ ਬਣਦੇ ਨੇ, ਜਿੱਥੇ ਜਹਾਜ਼ ਏਅਰ ਇੰਡੀਆ ਦੇ ਜਹਾਜ਼ ਬਣਦੇ ਸੀ, ਉਹਦੇ ਪਾਰਟਸ ਬਣਦੇ ਸੀਗੇ, ਉਸ ਕੰਪਨੀ ਦੇ ਵਿੱਚ ਕਹਿੰਦੇ ਵੀ ਵਰਕਰ ਦੀ ਲੋੜ ਆ ਜਿਹੜਾ ਪੜ੍ਹਿਆ ਲਿਖਿਆ ਹੋਵੇ। ਉਹਨੇ ਉਸ ਇੰਟਰਵਿਊ ਨੂੰ ਸੁਣਿਆ ਜਦੋਂ ਬੰਦਗੀ 'ਚ ਘਰੇ ਆਇਆ, ਚਲਾ ਗਿਆ ਉਸ ਜਗ੍ਹਾ ਦੇ ਉੱਤੇ ਆਪਣੇ ਸਰਟੀਫਿਕੇਟ ਲੈ ਕੇ। ਜਦੋਂ ਉਸ ਜਗ੍ਹਾ 'ਤੇ ਗਿਆ, ਕੰਪਨੀ ਦੇ 'ਚ ਇੰਟਰਵਿਊ ਦਿੱਤੀ ਉਹਨੇ, ਜਦੋਂ ਉਹਨੇ ਇੰਟਰਵਿਊ ਦਿੱਤੀ ਉਹਨੂੰ ਸਿਲੈਕਟ ਕਰ ਲਿਆ ਗਿਆ, ਰੱਖ ਲਿਆ ਗਿਆ। ਉਹਦੀ ਉਸ ਸਮੇਂ ਤਨਖਾਹ ਸੀਗੀ 150 ਰੁਪਈਆ। ਕਿੰਨੀ ਸੀਗੀ ਤਨਖਾਹ? 150। 150 ਰੁਪਈਆ ਤਨਖਾਹ, ਕੰਮ ਕਰ ਰਿਹਾ, ਹੌਲੀ ਹੌਲੀ ਉਹਦੀ ਤਰੱਕੀ ਹੁੰਦੀ ਗਈ, ਕੰਮ ਦੇ ਵਿੱਚ ਤਰੱਕੀ ਹੁੰਦੀ ਗਈ, ਤਰੱਕੀ ਕਹਿੰਦੀ। ਉਸ ਬਾਅਦ ਉਹਨੂੰ ਕੰਪਨੀ ਦਾ CEO ਬਣਾ ਦਿੱਤਾ ਗਿਆ, ਜਹਾਜ਼ਾਂ ਵਾਲੀ ਕੰਪਨੀ ਦਾ CEO ਬਣਾਤਾ, CEO। ਹਾਲੇਲੂਇਆ, ਹਾਲੇਲੂਇਆ। ਕੰਪਨੀ ਦਾ ਕੀ ਬਣਾਤਾ? CEO। ਕਿੰਨੇ ਰੁਪਏ 'ਚ? ਉਹ ਨਹੀਂ, ਕਿੰਨੇ ਰੁਪਏ 'ਚ? 5 ਰੁਪਏ 'ਚ। ਉਹ ਕਿੰਨੇ ਰੁਪਏ 'ਚ? ਪਰਮੇਸ਼ਵਰ ਨੇ 5 ਰੁਪਏ ਦੇ ਵਿੱਚ ਪਾਰਟਨਰਸ਼ਿਪ ਸ਼ੁਰੂ ਕੀਤੀ, 50 ਲੱਖ ਰੁਪਈਆ ਇਨਕਮ ਕਮਾ ਰਿਹਾ ਸੀ, 50 ਲੱਖ ਰੁਪਈਆ। ਪਰਮੇਸ਼ਵਰ ਦੇ ਨਾਲ 5 ਰੁਪਈਆ 'ਚ ਸ਼ੁਰੂਆਤ ਕਰਕੇ 50 ਲੱਖ ਰੁਪਏ ਪਹੁੰਚ ਗਿਆ।
ਦੀ ਸ਼ੁਰੂਆਤ ਥੋੜੀ ਔਖੀ ਹੋ ਸਕਦੀ ਪਰ ਬਾਅਦ ਵਿੱਚ ਉਹ ਭਾਈ ਹੁਣ ਆਪਣੇ ਜਹਾਜ਼ਾਂ ਦੇ ਵਿੱਚ ਉੱਡ ਕੇ ਜਾਂਦਾ ਹੀ ਉਹ ਆਪਣੇ ਜਹਾਜ਼ਾਂ ਦੇ ਵਿੱਚ ਜਾਂਦਾ ਤੇ ਆਉਂਦਾ ਅੱਜ ਉਹ ਕੰਪਨੀ ਦਾ ਮਾਲਕ ਹੈ ਸੀਓ ਬਣ ਗਿਆ ਮਾਲਕ ਬਣ ਗਿਆ ਜਹਾਜ਼ਾਂ ਵਾਲੀ ਕੰਪਨੀ ਦਾ ਹਾਲੇਲੂਇਆ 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 ਉਹ ਪਾਰਟਨਰਸ਼ਿਪ ਕਰਕੇ ਤਾਂ ਦੇਖੋ ਯਿਸੂ ਮਸੀਹ ਦੇ ਨਾਲ ਸਵਰਗ ਰਾਜ ਨੂੰ ਵਧਾਉਣ ਦੀ ਪਾਰਟਨਰਸ਼ਿਪ ਤਾਂ ਕਰੋ ਪਰਮੇਸ਼ੁਰ ਜੀ ਜੇ ਤੂੰ ਮੇਰੇ ਲਈ ਸਭ ਕੁਛ ਕੀਤਾ ਮੈਂ ਵੀ ਤੇਰੇ ਲਈ ਕਰਦਾ ਵਾਂ ਮੈਂ ਆਪਣਾ ਜੀਵਨ ਤੈਨੂੰ ਦੇ ਦਿੰਦਾ ਯਿਸੂ ਮਸੀਹ ਜੀ ਅੱਜ ਤੋਂ ਮੇਰੀ ਲਾਈਫ ਤੇਰੀ ਆ ਦੇਖੋ ਤੁਹਾਡੀ ਜ਼ਿੰਦਗੀ ਵਿੱਚ ਵੱਡੀਆਂ ਵੱਡੀਆਂ ਬਲੈਸਿੰਗਾਂ ਉਤਰਦੀਆਂ ਹਾਲੇਲੂਇਆ ਹਾਲੇਲੂਇਆ ਅੱਜ ਅਸੀਂ ਪਿੰਡ 'ਚ ਪਾਰਟਨਰਸ਼ਿਪ ਕਰਦੇ ਹਾਂ ਚਾਰ ਪੰਜ ਜਣੇ ਰਲ ਕੇ ਪਾਰਟਨਰਸ਼ਿਪ ਕਰ ਲਈ ਕਮੇਟੀਆਂ ਪਵਾ ਲੈਂਦੇ ਹਾਂ ਬੁੱਧਵਾਰ ਵਾਲੇ ਦਿਨ ਕਮੇਟੀ ਨਿਕਲਣੀ ਸੀ ਮੰਗਲਵਾਰ ਵਾਲੇ ਦਿਨ ਬੁੜੀ ਨਿਕਲ ਗਈ ਕਮੇਟੀ ਲੈ ਕੇ ਫਿਰ ਲੱਭਦੇ ਫਿਰਦੇ ਹੋ ਆ ਵੀ ਬੁੱਧਵਾਰ ਕਮੇਟੀ ਨਿਕਲਣੀ ਜਿਹੜੀ ਬੁੜੀ ਤੋਂ ਕਮੇਟੀ ਪਾਈ ਉਹ ਮੰਗਲਵਾਰ ਹੀ ਨਿਕਲ ਗਈ ਭੱਜ ਗਈ ਫਿਰ ਰੋਂਦੇ ਹਾਂ ਪਾਰਟਨਰਸ਼ਿਪ ਜਦ ਸਾਡੀ ਮਾੜੇ ਬੰਦਿਆਂ ਨਾਲ ਪਰਮੇਸ਼ੁਰ ਤਾਂ ਸਾਫ਼ ਕਹਿਣ ਡਿਆ ਜਿਹੜਾ ਮਨੁੱਖ ਉੱਤੇ ਭਰੋਸਾ ਰੱਖਦਾ ਉਹ ਕੀ ਆ ਹਾਲੇਲੂਇਆ ਕਦੀ ਪਰਮੇਸ਼ੁਰ ਨਾਲ ਪਾਰਟਨਰਸ਼ਿਪ ਕੀਤੀ ਪ੍ਰਭੂ ਜੀ 10,000 ਰੁਪਇਆ ਮੇਰਾ ਤੇਰੀ ਪਾਰਟਨਰਸ਼ਿਪ ਹੈ ਮਹੀਨੇ ਦੀ ਮਹੀਨੇ ਕਿਸ਼ਤ ਜਾਊਗੀ ਅਤੇ ਜਦੋਂ ਤੁਹਾਡੀਆਂ ਕਿਸ਼ਤਾਂ ਯਿਸੂ ਮਸੀਹ ਦੀ ਬੈਂਕ 'ਚ ਜਮ੍ਹਾਂ ਹੁੰਦੀਆਂ ਜਾਣਗੀਆਂ ਤਾਂ ਬਈ ਯਿਸੂ ਮਸੀਹ ਵਿਆਜ ਸਮੇਤ ਵਾਪਸ ਮੋੜੂਗਾ ਹਾਲੇਲੂਇਆ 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 ਸੁਣੋ ਇੱਕ ਭੈਣ ਨੇ ਹੋਰ ਪਾਰਟਨਰਸ਼ਿਪ ਕੀਤੀ ਉਹ ਦੂਸਰੇ ਰਾਜੇ ਦੇ ਅੰਦਰ ਆ ਸੈਕਿੰਡ ਕਿੰਗ ਜਦੋਂ ਤੁਸੀਂ ਪੜੋਗੇ ਸ਼ਨੌਮੀ ਔਰਤ ਅਲੀਸ਼ਾ ਨਬੀ ਜਾ ਰਿਹਾ ਪਿੰਡ ਵਿੱਚ ਦੀ ਉਹਨੂੰ ਪਤਾ ਲੱਗਾ ਰੱਬ ਦਾ ਦਾਸ ਆ ਕੀ ਹੈ ਰੱਬ ਦਾ ਉਹਨੇ ਕੀ ਕੀਤਾ ਆਪਣੇ ਘਰ ਦੇ ਵਿੱਚ ਉਹਨੂੰ ਇਨਵਾਈਟ ਕਰ ਲਿਆ ਆਪਣੇ ਘਰ ਦੇ ਵਿੱਚ ਇਨਵਾਈਟ ਕੀਤਾ ਉਹਨੇ ਰੱਬ ਦੇ ਦਾਸ ਦੇ ਲਈ ਪਰਮੇਸ਼ੁਰ ਦੇ ਪ੍ਰੋਫਿਟ ਦੇ ਲਈ ਆਪਣੇ ਘਰ ਦੇ ਉੱਤੇ ਚਵਾਰਾ ਬਣਾਇਆ ਘਰ ਦੇ ਉੱਤੇ ਕੀ ਬਣਾਇਆ ਘਰ ਦੇ ਉੱਤੇ ਕੀ ਬਣਾਇਆ ਘਰ ਦੇ ਉੱਤੇ ਚਵਾਰਾ ਬਣਾ ਕੇ ਟੇਬਲ ਲਾ ਕੇ ਲਾਲਟੈਨ ਰੱਖ ਦਿੱਤੀ ਪਾਣੀ ਦਾ ਗਲਾਸ ਰੱਖਿਆ ਕਹਿੰਦੀ ਜਦੋਂ ਤੂੰ ਇਸ ਪਿੰਡ ਵਿੱਚ ਦੀ ਆਉਣਾ ਜਾਣਾ ਮੇਰੇ ਘਰ ਦੇ ਵਿੱਚ ਜ਼ਰੂਰ ਰੁਕਣਾ ਵਾ ਕਿਹਦੇ ਲਈ ਬਣਾਇਆ ਸੀ ਉਹਨੇ ਪਰਮੇਸ਼ਵਰ ਦੇ ਦਾਸ ਲਈ ਅਨੋਇੰਟਿੰਗ ਅਨੋਇੰਟਿੰਗ ਵੈਲਿਊ ਆ ਇੱਥੇ ਵੀ ਇੱਥੇ ਪਾਰਟਨਰਸ਼ਿਪ ਕਰ ਲਈ ਹੁਣ ਉਹਨੇ ਇੱਕ ਚਵਾਰਾ ਦੇ ਤਾ ਮੰਜਾ ਦੇ ਤਾ ਟੇਬਲ ਦੇ ਤਾ ਕੀ ਕਰ ਲਈ ਪਰਮੇਸ਼ਵਰ ਨਾਲ ਉਹਨੇ ਪਾਰਟਨਰਸ਼ਿਪ ਕਰ ਲਈ ਮੰਨ ਲਓ ਤੁਸੀਂ ਕੋਈ ਬਿਜ਼ਨਸ ਚੱਲਦਾ ਪਿਆ ਉਹ 'ਚ ਤੁਹਾਨੂੰ ਆਪਣੇ ਸ਼ੇਅਰ ਤਾਂ ਦੇਣੇ ਪੈਣੇ ਹੀ ਆ ਨਾ ਵੀ ਤੁਸੀਂ ਆਪਣੇ ਸ਼ੇਅਰ ਲਾਉਂਦੇ ਹਾਂ ਵਿੱਚ ਵੀ ਹਾਂ ਵੀ ਮੈਂ ਸ਼ੇਅਰ ਖਰੀਦਦਾ ਪਿਆ ਵੀ ਮੈਂ ਇਸ ਬਿਜ਼ਨਸ ਦਾ ਪਾਰਟਨਰ ਬਣਨਾ ਮੈਂ 50 ਲੱਖ ਦੇ ਸ਼ੇਅਰ ਖਰੀਦ ਲਿਆ ਜਦੋਂ ਆਪਣੇ ਸ਼ੇਅਰ ਦਾ ਰੇਟ ਹਾਈਐਸਟ ਹੋ ਜੂਗਾ ਉਦੋਂ ਆਪਾਂ ਫਿਰ ਪਾਰਟਨਰਸ਼ਿਪ ਦੇ ਵਿੱਚ ਵੰਡ ਲਾਂਗੇ ਹਾਲੇਲੂਇਆ ਉਹਨੇ ਹੁਣ ਇੱਥੇ ਪਾਰਟਨਰਸ਼ਿਪ ਕੀਤੀ ਆ ਕੀ ਕੀਤੀ ਪਰਮੇਸ਼ਵਰ ਨਾਲ ਪਾਰਟਨਰਸ਼ਿਪ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ ਪਾਰਟਨਰਸ਼ਿਪ ਦੇ ਬੈਨੀਫਿਟ ਕੀ ਆ ਉਸ ਔਰਤ ਤੋਂ ਬੱਚਾ ਨਹੀਂ ਉਸ ਔਰਤ ਦੇ ਕੋਲ ਬੱਚਾ ਨੇ ਜਦੋਂ ਕਮਰਾ ਦੇ ਤਾ ਮੰਜਾ ਲਾ ਕੇ ਦੇ ਤਾ ਉਹ ਬੈਠਾ ਮੰਜੇ ਦੇ ਉੱਤੇ ਕਹਿੰਦਾ ਪਤਾ ਕਰ ਗਾਜੀ ਇਹ ਤੋਂ ਕੀ ਨਹੀਂ ਆ ਕਹਿੰਦਾ ਸੀ ਰਾਜੇ ਨਾਲ ਗੱਲ ਕਰੀਏ ਪਿੰਡ ਦੇ ਸਰਪੰਚ ਨਾਲ ਗੱਲ ਕਰੀਏ ਇਹਦੇ ਲਈ ਕਹਿੰਦੀ ਜੀ ਤੇਰੀ ਦਾਸੀ ਨੂੰ ਕਿਸੇ ਚੀਜ਼ ਦੀ ਥੋੜ ਨਹੀਂ ਆ ਪਰ ਗਾਜੀ ਕਹਿੰਦਾ ਬੜਾ ਚੋਸਤ ਸੀ ਉਹ ਪਤਾ ਕਰਕੇ ਇਹ ਤੋਂ ਬੱਚਾ ਨਹੀਂ ਆ ਇਹਦੇ ਤੋਂ ਬੱਚਾ ਤੇ ਔਰਤ ਉਹ ਥੋੜ੍ਹੀ ਜੀ ਓਲਡ ਆ ਕੀ ਆ ਥੋੜ੍ਹੀ ਜੀ ਓਲਡ ਤੋਂ ਤਾਂ ਪਤੀ ਵੀ ਓਲਡ ਆ ਬਜ਼ੁਰਗ ਆ ਓਵਰ ਏਜ ਹੋ ਚੁੱਕੇ ਆ ਤੇ ਅਲੀਸ਼ਾ ਨੇ ਕਿਹਾ ਤੇਰੀ ਇਸ ਮੈਂਬਰਸ਼ਿਪ ਤੋਂ ਪਰਮੇਸ਼ੁਰ ਖੁਸ਼ ਆ ਪਾਰਟਨਰਸ਼ਿਪ ਤੋਂ ਅਗਲੇ ਸਾਲ ਇਸੇ ਰੁੱਤ 'ਚ ਤੇਰੇ ਕੋਲ ਕੀ ਹੋਊਗਾ ਬੱਚਾ ਹੋਊਗਾ ਹਾਲੇਲੂਇਆ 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 ਜਦੋਂ ਤੁਸੀਂ ਪਰਮੇਸ਼ੁਰ ਨਾਲ ਪਾਰਟਨਰਸ਼ਿਪ ਕਰਦੇ ਆ ਪੱਤਝੜ ਦੇ ਵਿੱਚ ਵੀ ਫਰੂਟ ਆ ਜਾਂਦਾ ਵਾ ਪੱਤਝੜ ਦੇ ਅੰਦਰ ਵੀ ਫਲ ਆ ਜਾਂਦਾ ਵਾ ਜਦੋਂ ਪਰਮੇਸ਼ੁਰ ਨਾਲ ਪਾਰਟਨਰਸ਼ਿਪ ਕਰਦੇ ਆ ਹਾਲੇਲੂਇਆ ਪਾਰਟਨਰਸ਼ਿਪ ਕੀਤੀ ਔਰਤ ਨੇ ਹੁਣ ਪਾਰਟਨਰਸ਼ਿਪ ਹੋ ਗਈ ਔਰਤ ਬਲੈਸ ਹੋ ਗਈ ਬੱਚਾ ਮਿਲ ਗਿਆ ਜਦੋਂ ਬੱਚਾ 8-9 ਸਾਲ ਦਾ ਹੋ ਗਿਆ ਖੇਤ ਵਿੱਚ ਆਪਣੇ ਬਾਪ ਨਾਲ ਕੰਮ ਕਰ ਰਿਹਾ ਸਿਰ ਦੁਖਿਆ ਘਰੇ ਆਇਆ ਬੱਚਾ ਕੀ ਹੋ ਗਿਆ ਬੱਚਾ ਕੀ ਹੋ ਗਿਆ ਮਰ ਗਿਆ ਹੁਣ ਬਿਜ਼ਨਸ ਵਿੱਚ ਘਾਟਾ ਤਾਂ ਕਈ ਵਾਰੀ ਪੈਂਦਾ ਹੀ ਆ ਘਾਟਾ ਵਾਧਾ ਤਾਂ ਪੈਂਦਾ ਹੀ ਆ ਕਈ ਵਾਰੀ ਤੁਹਾਡਾ ਫਰੂਟ ਵਧੀਆ ਚੱਲ ਜਾਣਾ ਕਈ ਵਾਰੀ ਡਾਊਨ ਹੋ ਜਾਣਾ ਕਈ ਵਾਰੀ ਸੀਜ਼ਨ ਦੇ ਵਿੱਚ ਤੁਹਾਡੇ ਖਰੋਟ ਵਧੀਆ ਵਿਕ ਜਾਣੇ ਕਈ ਵਾਰੀ ਘੱਟ ਵਿਕਣੇ ਕਈ ਵਾਰੀ ਕੱਪੜਾ ਵਾਰਾ ਵਧੀਆ ਵਿਕ ਜਾਂਦਾ ਕਈ ਵਾਰੀ ਵਿਕਦਾ ਹੀ ਨਹੀਂ ਘਾਟਾ ਵਾਧਾ ਬਿਜ਼ਨਸ 'ਚ ਚੱਲਦਾ ਰਹਿੰਦਾ ਹੁਣ ਇੱਥੇ ਔਰਤ ਦਾ ਬਿਜ਼ਨਸ ਕੀ ਹੋ ਗਿਆ ਡਾਊਨ ਬਿਜ਼ਨਸ ਕੀ ਹੋ ਗਿਆ ਇੱਥੇ ਹੁਣ ਉਹਦਾ ਡਾਊਨ ਹੋ ਗਿਆ ਬੇਟਾ ਕੀ ਹੋ ਗਿਆ ਮਰ ਗਿਆ ਬੇਟਾ ਕੀ ਹੋ ਗਿਆ ਮਰ ਗਿਆ ਬੇਟਾ ਕੀ ਹੋ ਗਿਆ ਮਰ ਗਿਆ ਮਰ ਗਿਆ ਉਹ ਰੋਈ ਉਹਨੇ ਜਾ ਕੇ ਯਿਸੂ ਮਸੀਹ ਨੂੰ ਫੜਿਆ ਹੋਵੇ ਅਲੀਸ਼ਾ ਨੂੰ ਫੜਿਆ ਹੋਵੇ ਤੇਰੇ ਨਾਲ ਪਾਰਟਨਰਸ਼ਿਪ ਕੀਤੀ ਸੀਗੀ ਤੇਰੇ ਮੈਂ ਪੈਸੇ ਲਾਏ ਤੇਰੇ ਵਾਸਤੇ ਤੇਰੀ ਅਨੋਇੰਟਿੰਗ ਲਈ ਪੈਸੇ ਲਾਏ ਪਰਮੇਸ਼ੁਰ ਦੇ ਲਈ ਮੈਂ ਪੈਸੇ ਲਾਏ ਮੇਰਾ ਕੰਮ ਨਹੀਂ ਚੱਲਿਆ ਮੇਰਾ ਬਿਜ਼ਨਸ ਨਹੀਂ ਚੱਲਿਆ ਮੇਰਾ ਚੱਕ ਫੇਲ ਹੋ ਗਿਆ ਮੈਨੂੰ ਪੈਸੇ ਮਿਲਣੀ ਜਿਹੜੀ ਪੇਮੈਂਟ ਮਿਲਣੀ ਸੀ ਮਿਲੀ ਨਹੀਂ ਮੇਰੀਆਂ ਪੇਮੈਂਟਾਂ ਰੁੱਕ ਗਈਆਂ ਮੈਂ ਦੁਆ ਕਰਾਈ ਪ੍ਰਾਰਥਨਾ ਕਰਾਈ ਉਹ ਲੜੀ ਝਗੜੀ ਜਾ ਕੇ
ਨਹੀਂ ਲੜੀ ਝਗੜੀ ਨਹੀਂ ਆ, ਕੁਛ ਨਹੀਂ ਬੋਲੀ ਨਾ ਰੋਈ ਆ। ਕਹਿੰਦੀ ਜਿਹੜੀ ਤੂੰ ਬਲੈਸਿੰਗ ਦਿੱਤੀ ਸੀਗੀ, ਜਿਹੜੀ ਤੂੰ ਮੇਰੇ ਨਾਲ ਪਾਰਟਨਰਸ਼ਿਪ ਕੀਤੀ ਸੀ, ਥੋੜਾ ਜਿਹਾ ਉਹਦੇ ਵਿੱਚ ਘਾਟਾ ਵਾਧਾ ਹੋਇਆ। ਕੀ ਹੋਇਆ ਥੋੜਾ ਜਿਹਾ ਉਹ 'ਚ ਘਾਟਾ ਵਾਧਾ? ਅਲੀਸ਼ਾ ਨੇ ਗਾਜੀ ਨੂੰ ਭੇਜਤਾ, ਜਾ ਕੇ ਚੈੱਕ ਕਰਕੇ। ਸੈਕਟਰੀ ਰੱਖੇ ਹੁੰਦੇ ਨਾ ਪਾਰਟਨਰਸ਼ਿਪ ਦੇ ਵਿੱਚ, ਪੀਏ ਜਿਹਨੂੰ ਕਹਿ ਲੋ, ਜਾ ਜਾ ਕੇ ਦੇਖ ਕੇ ਆ। ਪੀਏ ਪੁੱਤਰ ਗਿਆ ਰਾਸਤੇ 'ਚ, ਜਾਂਦਾ ਜਾਂਦਾ ਚੰਬਲਾ ਮਾਰਦਾ, ਫਿਰ ਟਪੂਸੀਆਂ ਮਾਰਦਾ, ਫਿਰ ਵਾਹ ਜੀ ਵਾਹ, ਅੱਜ ਸੀਓ ਹੀ ਮੈਂ ਆ, ਅੱਜ ਮੇਨ ਪਾਸਟਰ ਹੀ ਮੈਂ, ਸੀਨੀਅਰ ਹੀ ਮੈਂ ਵਾ। ਗਿਆ ਬੱਚਾ ਨਹੀਂ ਜਿੰਦਾ ਹੋਇਆ, ਫਿਰ ਜਾਣਾ ਪਿਆ ਮੁੜ ਕੇ ਅਲੀਸ਼ਾ ਨੂੰ। ਅਲੀਸ਼ਾ ਜਦੋਂ ਗਿਆ, ਅਲੀਸ਼ਾ ਨੇ ਜਾ ਕੇ ਕੀ ਕੀਤਾ, ਆਪਣੇ ਆਪਣੀ ਬਾਡੀ ਨੂੰ ਸਮਝੋ, ਬਾਡੀ ਦੀ ਕੀ ਦਰਸਾਉਂਦੀ ਆ, ਇਹ ਪ੍ਰੋਪਰਟੀ ਹੈ ਤੁਹਾਡੀ, ਕੀ ਹੈ। ਉਹਨੇ ਡੈੱਡ ਬਿਜ਼ਨਸ ਨੂੰ ਡੈੱਡ ਬਾਡੀ ਦੇ ਉੱਤੇ ਆਪਣੀ ਬਾਡੀ ਲਟਾ ਦਿੱਤੀ, ਮਤਲਬ ਕਿ ਆਪਣੀ ਪ੍ਰੋਪਰਟੀ ਉਸ ਬਿਜ਼ਨਸ ਦੇ ਉੱਤੇ ਲਾ ਦਿੱਤੀ, ਤੇ ਉਹ ਬਿਜ਼ਨਸ ਜੀ ਉੱਠਿਆ, ਬੱਚਾ ਜੀਦਾ ਹੋ ਗਿਆ, ਬੱਚਾ ਜੀਦਾ ਹੋ ਗਿਆ। ਕਿਉਂਕਿ ਪਰਮੇਸ਼ਰ ਮੈਂਬਰਸ਼ਿਪ ਦੇ ਵਿੱਚ ਤੁਹਾਨੂੰ ਘਾਟਾ ਪੈਣ ਨਹੀਂ ਦਿੰਦਾ। ਹਾਲੇਲੂਇਆ, ਹਾਲੇਲੂਇਆ, ਪਰਮੇਸ਼ਰ ਤੁਹਾਨੂੰ ਘਾਟਾ ਪੈਣ ਨਹੀਂ ਦਿੰਦਾ। ਹਾਲੇਲੂਇਆ, ਹਾਲੇਲੂਇਆ, ਜਦੋਂ ਪਰਮੇਸ਼ਰ ਨਾਲ ਕੀ ਕਰਦੇ ਹੋ ਤੁਸੀਂ, ਪਾਰਟਨਰਸ਼ਿਪ, ਤਾਂ ਪਰਮੇਸ਼ਰ ਘਾਟਾ ਪੈਣ ਦੇਵੇਗਾ ਨਹੀਂ। ਉਹ ਏਦਾਂ ਦਾ ਪਰਮੇਸ਼ਰ ਸਮਝੀ ਨਹੀਂ ਹੋ ਵੀ ਤੁਸੀਂ ਕਮੇਟੀਆਂ ਪਾਈਆਂ ਤਾਂ ਕਮੇਟੀਆਂ ਲੈ ਕੇ ਦੌੜ ਜਾਵੇ, ਉਹ ਤਾਂ ਦੌੜਿਆ ਹੋਇਆ ਨੂੰ ਵੀ ਵਾਪਸ ਲਿਆਊਗਾ ਜਦੋਂ ਤੁਸੀਂ ਪਾਰਟਨਰਸ਼ਿਪ ਯੇ ਸੁਮਸੀਨਾ। ਆਮੇਨ। ਓ ਆਵਾਜ਼ ਨਹੀਂ ਸੁਣੀ ਮੈਨੂੰ? ਆਮੇਨ। ਭੈਣ ਭਾਈ ਕਮੇਟੀਆਂ ਲੈ ਕੇ ਦੌੜ ਗਈ ਜਾਂ ਦੌੜ ਗਿਆ, ਜਦੋਂ ਤੁਸੀਂ ਯੇ ਸੁਮਸੀਨਾ ਪਾਰਟਨਰਸ਼ਿਪ ਕਰ ਲਓਗੇ, ਤੇ ਉਹ ਦੌੜੇ ਹੋਏ ਨੂੰ ਵਾਪਸ ਲੈ ਕੇ ਆਊਗਾ ਪੈਸੇ ਦੇਣ ਲਈ, ਜਾਂ ਮੋੜ ਕੇ ਆਉਂਦੇ ਪੈਸੇ। ਹਾਲੇਲੂਇਆ, ਹਾਲੇਲੂਇਆ। ਤੁਸੀਂ ਪਾਰਟਨਰਸ਼ਿਪ ਪਰਮੇਸ਼ਵਰ ਨਾਲ ਕਰੋਗੇ ਵੀ ਤੇਰੇ ਸਵਰਗ ਰਾਜ ਨੂੰ ਵਧਾਉਣਾ ਖੁਦਾਵੰਦ, ਤੇਰੀ ਮਹਿਮਾ ਉਤਰਨੀ ਚਾਹੀਦੀ ਆ। ਤੁਸੀਂ ਰਾਜਦੂਤ ਆ ਪਰਮੇਸ਼ਵਰ ਦੇ, ਤੁਸੀਂ ਇੰਡੀਆ ਨੂੰ ਜਿੱਦਾਂ ਵਧਾਉਂਦਾ ਰਾਜਦੂਤ ਨਾ, ਇੱਕ ਜਾਂਦਾ ਤੇ ਦੂਜੀ ਕੰਟਰੀ ਦੇ ਵਿੱਚ ਜਾ ਕੇ ਜਦੋਂ ਮਿਲਦਾ, ਉਹ ਪਤਾ ਕੀ ਕਹਿੰਦਾ ਵੀ ਪੂਰਾ ਇੰਡੀਆ ਹੀ ਮੇਰੇ ਨਾਲ ਆ। ਤੇ ਤੁਸੀਂ ਸਵਰਗ ਦੇ ਰਾਜਦੂਤ ਆ, ਤੁਸੀਂ ਥੱਲੇ ਧਰਤੀ ਦੇ ਉੱਤੇ ਆਏ ਆ, ਸਵਰਗ ਵੱਲੋਂ ਆਏ ਗਏ ਆ, ਤੇ ਤੁਹਾਡਾ ਕੰਮ ਆ ਸਵਰਗ ਰਾਜ ਨੂੰ ਵਧਾਉਣਾ, ਤੇ ਉਹਦੇ ਵਿੱਚ ਤੁਹਾਨੂੰ ਇਨਵੈਸਟਮੈਂਟ ਕਰਨੀ ਪੈਣੀ ਆ। ਕੀ ਕਰਨੀ ਪੈਣੀ ਆ? ਇਨਵੈਸਟਮੈਂਟ ਕਰਨੀ ਪੈਂਦੀ ਜਾਂ ਨਹੀਂ ਪੈਂਦੀ? ਬਿਜ਼ਨਸ ਸ਼ੁਰੂ ਕਰਨ ਲਈ ਪੈਸਾ ਲਾਉਣਾ ਪੈਂਦਾ ਜਾਂ ਨਹੀਂ ਪੈਂਦਾ? ਮੈਨੂੰ ਆਵਾਜ਼ ਨਹੀਂ ਸੁਣਦੀ? ਕਈ ਤਾਂ ਫ੍ਰੀ ਵਾਲੇ ਹੁੰਦੇ ਨਾ, ਫ੍ਰੀ ਸ਼ੁਰੂ ਕੋਈ ਕਰਾ ਦੇਵੇ, ਅਸੀਂ ਨਹੀਂ ਕਰਨਾ ਫ੍ਰੀ, ਤਾਂ ਕੋਈ ਚਪੇਟ ਵੀ ਨਹੀਂ ਮਾਰਦਾ ਕਿਸੇ ਦੇ, ਅੱਜ ਉਹਨੂੰ ਪਤਾ ਪਰਚਾ ਕਰਾਉਣਾ ਯਾਰ। ਹਾਲੇਲੂਇਆ। ਮੇਰੇ ਭੈਣੋ ਦੇ ਭਰਾਵੋ, ਇੱਕ ਵਾਰੀ ਪਾਰਟਨਰਸ਼ਿਪ ਕਰੋ ਸਹੀ ਪਰਮੇਸ਼ਵਰ ਦੇ ਨਾਲ। ਅਬਰਾਹਮ ਨੇ ਕੀਤੀ, ਉਹਦੀਆਂ ਬਰਕਤਾਂ ਤੁਸੀਂ ਅੱਜ ਤੱਕ ਲੈ ਰਹੇ ਹੋ। ਹਾਲੇਲੂਇਆ। ਅਬਰਾਹਮ ਨੇ ਪਾਰਟਨਰਸ਼ਿਪ ਕੀਤੀ, ਉਹਦੀਆਂ ਬਰਕਤਾਂ ਤੁਸੀਂ ਅੱਜ ਤੱਕ ਲੈ ਰਹੇ ਹੋ, ਤੇ ਜੇ ਤੁਸੀਂ ਪਾਰਟਨਰਸ਼ਿਪ ਕਰ ਲਓਗੇ, ਤੁਹਾਡੀਆਂ 4-5 ਪੀੜ੍ਹੀਆਂ ਬਰਕਤਾਂ ਤੁਹਾਡੀਆਂ ਲੈਂਦੀਆਂ ਰਹਿਣਗੀਆਂ, ਲੈਂਦੀਆਂ ਰਹਿਣਗੀਆਂ। ਆਮੇਨ। ਹਾਲੇਲੂਇਆ, ਹਾਲੇਲੂਇਆ। ਤੁਸੀਂ ਪਾਰਟਨਰ ਬਣ ਸਕਦੇ ਹੋ ਪਰਮੇਸ਼ਵਰ ਦੇ ਰਾਜ ਨੂੰ ਵਧਾਉਣ ਲਈ, ਔਰ ਮੰਥਲੀ ਤੁਸੀਂ ਜੋ ਵੀ ਪਰਮੇਸ਼ਵਰ ਦੇ ਸਵਰਗ ਰਾਜ ਨੂੰ ਵਧਾਉਣ ਲਈ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ, ਵੀ ਸਵਰਗ ਰਾਜ ਨੂੰ ਕਿਸ ਤਰ੍ਹਾਂ ਵਧਾਇਆ ਜਾਵੇ, ਕਿਉਂਕਿ ਚਰਚ ਮੇਰਾ ਨਹੀਂ ਆ, ਇਹ ਤੁਹਾਡਾ ਸਾਰਿਆਂ ਦਾ ਕੀ ਆ, ਚਰਚ ਆ। ਮੈਨੂੰ ਪਰਮੇਸ਼ਵਰ ਨੇ ਮੂੰਹ ਬਣਾ, ਦੇਖੋ ਬਾਡੀ ਦੇ ਵਿੱਚ ਕਈ ਅੰਗ ਆ, ਉਂਗਲਾਂ, ਅੱਖ, ਸਿਰ, ਮੱਥਾ, ਨੱਕ, ਕੰਨ, ਹੱਥ, ਬੁੱਲ, ਅਲੱਗ ਅਲੱਗ ਪਾਰਟਸ ਆ, ਪੈਰ ਆ, ਲੱਤਾਂ ਵਾਂ, ਉਂਗਲਾਂ ਵਾਂ, ਪੈਰਾਂ ਦੀਆਂ ਅਲੱਗ ਅਲੱਗ ਕੰਮ ਆ, ਤਾਂ ਇਸੇ ਤਰ੍ਹਾਂ ਵੀ ਤੁਹਾਡੇ ਵੀ ਸਾਰਿਆਂ ਦੇ ਅਲੱਗ ਅਲੱਗ ਕੀ ਆ। ਤੇ ਜੇ ਹੁਣ ਤੁਸੀਂ ਕਹੋ ਵੀ ਇੱਥੇ ਸਾਨੂੰ ਮੈਕ ਦੇ ਕੇ ਖੜਾ ਕਰ ਦਿਓ ਜੀ, ਭਾਈ ਬਲਵਿੰਦਰ ਕਵੇ ਮੈਨੂੰ ਇੱਥੇ ਪ੍ਰਚਾਰ ਕਰਨ ਦਾ ਮੌਕਾ ਦਿਓ, ਭਾਈ ਛਿੰਦਾ ਕਹਿ ਦੇਵੇ ਮੈਨੂੰ ਇੱਥੇ ਪ੍ਰਚਾਰ ਕਰਨ ਦਾ ਮੌਕਾ ਦਿਓ, ਅੱਗੇ ਪਾਸਟਰ ਘੱਟ ਆ ਹੀ। ਤੇ ਜੇ ਮੈਂ ਤੁਹਾਨੂੰ ਇਹ ਕਹਿੰਦਾ ਵਾ ਆਪਾਂ ਚਰਚ ਨੂੰ ਸਵਰਗ ਰਾਜ ਨੂੰ ਵਧਾਉਣਾ, ਜਾਓ ਉਸ ਪਿੰਡ 'ਚ ਜਾ ਕੇ ਅੰਮ੍ਰਿਤਸਰ ਜਿਹਦਾ ਉਹ ਭਾਈ ਆ, ਵੀ ਜਾਓ ਉਸ ਭਾਈ ਦੇ ਨਾਲ ਜਾ ਕੇ ਉੱਥੇ ਪ੍ਰਚਾਰ ਕਰਕੇ ਆਓ, ਬੰਦਗੀ ਕਰਕੇ ਆਓ। ਪਾਸਟਰ ਜੀ ਗੱਡੀ 'ਚ ਤੇਲ ਕਿੱਥੋਂ ਪਵਾਉਣਾ? ਪਾਸਟਰ ਜੀ ਮੇਰੀ ਦਿਹਾੜੀ ਟੁੱਟ ਜਾਣੀ ਆ। ਯਾਰ ਮੈਂ ਤੁਹਾਨੂੰ ਪਹਿਲਾਂ ਦੱਸਿਆ ਇੱਥੇ ਤੁਹਾਨੂੰ ਸ਼ਿਕਸ਼ਾ ਦਿੱਤੀ ਜਾਂਦੀ ਆ, ਯਿਸੂ ਮਸੀਹ ਨੇ ਚੇਲਿਆਂ ਨੂੰ ਸ਼ਿਕਸ਼ਾ ਦਿੱਤੀ, ਦੋ ਦੋ ਜਣੇ ਕਰਕੇ ਪਿੰਡਾਂ ਦੇ ਵਿੱਚ ਕੀ ਕੀਤੇ ਆ, ਬੋਲੋ ਜੀ ਵਾਈ ਨਾ, ਮਤੀ ਦੀ ਅੰਜੀਲ 10 ਭਾਗ ਦੇ ਲਿਖਿਆ, ਦੋ ਦੋ ਕਰਕੇ ਸਾਰਿਆਂ ਨੂੰ ਭੇਜ ਦਿੱਤਾ, ਜਾ ਕੇ ਕੀ ਕਰਕੇ ਆਓ, ਪ੍ਰਚਾਰ, ਜਾ ਕੇ ਕੀ ਕਰਕੇ ਆਓ, ਪ੍ਰਚਾਰ, ਪ੍ਰਚਾਰ ਕਰਕੇ ਆਓ। ਪਾਰਟਨਰ ਬਣਾ ਕੇ ਭੇਜਿਆ, ਉੱਥੇ ਵੀ ਦੋ ਦੋ ਜਣੇ ਕੀ ਬਣਾ ਕੇ ਭੇਜੇ ਆ, ਪਾਰਟਨਰ, ਪਾਰਟਨਰ ਬਣਾ ਕੇ ਭੇਜੇ ਆ। ਤੇ ਜੇ ਤੁਸੀਂ ਅੱਜ ਯਿਸੂ ਮਸੀਹ ਦੇ ਪਾਰਟਨਰ ਹੋ ਨਾ, ਤੇ ਜੇ ਚਰਚ ਨੂੰ ਵਧਾਉਣਾ ਚਾਹੁੰਦੇ ਆ, ਮਸੀਹ ਨੂੰ ਵਧਾਉਣਾ ਚਾਹੁੰਦੇ ਆ, ਸਵਰਗ ਰਾਜ ਨੂੰ ਵਧਾਉਣਾ ਚਾਹੁੰਦੇ ਆ, ਤਾਂ ਕੁਛ ਤਾਂ ਕਰਨਾ, ਬੋਲ ਦਿਓ, ਇੱਦਾਂ ਦੇ ਪਾਰਟਨਰ ਬਣਾ ਬਣ ਜਾਓ ਵੀ ਚਰਚ ਦੀਆਂ ਰੂਹਾਂ ਚੜਾ ਦਿਓ। ਕਈ ਵਾਰ ਕਹਿੰਦੇ ਨਾ ਮਾੜਾ ਪਾਰਟਨਰ ਜਦੋਂ ਮਿਲ ਜਾਵੇ ਜ਼ਿੰਦਗੀ ਕੀ ਹੋ ਜਾਂਦੀ ਆ, ਪਤਾ ਵਾ ਜਿਹਨਾਂ ਨੂੰ ਮਾੜਾ ਘਰ ਵਾਲਾ ਮਿਲਿਆ ਹੋਇਆ ਤਾਂ ਮਾੜੀ ਬੁੱਢੀ ਮਿਲੀ ਹੋਈ ਆ, ਜ਼ਿੰਦਗੀ ਕੀ ਹੋਈ ਹੋਈ ਆ, ਪਤਾ ਜਾਂ ਨਹੀਂ ਪਤਾ, ਪਤਾ ਜਾਂ ਨਹੀਂ ਪਤਾ।
ਘਰ ਵਾਲਾ ਸ਼ਰਾਬ ਪੀ ਕੇ ਜਦੋਂ ਰੋਜ਼ ਤੋਣੀ ਲਾਉਂਦਾ ਨੌ ਨੰਬਰ ਪਿੰਡੇ ਦੇ ਉੱਤੇ ਜਦੋਂ ਛਪਦਾ ਫਿਰ ਗਾਲਾਂ ਕੱਢਦੀ ਇਹਦੇ ਨੂੰ ਚੰਗਾ ਕਿਤੇ ਮਾਰੀ ਜਾਵੇ ਨਾ ਤੇ ਘਰ ਵਾਲੀ ਜਦੋਂ ਬਦ ਚੱਲਣ ਹੋ ਜਾਂਦੀ ਹੈ ਵਿਚਾਰ 'ਚ ਪੈ ਜਾਂਦੀ ਹੈ ਘਰ ਵਾਲੀ ਜਦੋਂ ਮਾੜਾ ਪਾਰਟਨਰ ਹੋਵੇ ਤਾਂ ਬਦਨਾਮੀ ਹੋ ਜਾਂਦੀ ਏਦਾਂ ਦੇ ਪਾਰਟਨਰ ਨਹੀਂ ਬਣਨਾ ਸੀ ਯਿਸੂ ਮਸੀਹ ਦੇ ਵੀ ਸਾਡੀ ਵਜ੍ਹਾ ਨਾਲ ਯਿਸੂ ਮਸੀਹ ਦਾ ਨਾਮ ਕੀ ਹੋ ਜਾਵੇ ਬਦਨਾਮ ਹੋ ਜਾਵੇ ਏਦਾਂ ਦੇ ਪਾਰਟਨਰ ਨਹੀਂ ਬਣਨਾ ਪਰਮੇਸ਼ੁਰ ਦੇ ਏਦਾਂ ਦੇ ਪਾਰਟਨਰ ਬਣਨਾ ਵੀ ਸਾਡੀ ਵਜ੍ਹਾ ਨਾਲ ਯਿਸੂ ਮਸੀਹ ਦਾ ਨਾਮ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਨਕੋਦਰ ਦੇ ਅੰਦਰ ਬੰਦਗੀ ਹੋਈ ਹੈ ਜਿਹੜੇ ਗਏ ਸੀਗੇ ਉਹਨਾਂ ਨੂੰ ਪਤਾ ਜਿਹੜੇ ਨਹੀਂ ਗਏ ਉਹਨਾਂ ਨੂੰ ਨਹੀਂ ਪਤਾ ਵੀ ਉੱਥੇ ਕੀ ਹੋ ਰਿਹਾ ਸੀ ਜਿੱਦਾਂ ਸਾਊਥ ਅਫਰੀਕਾ ਦੇ ਵਿੱਚ ਹੁੰਦਾ ਨਾ ਮੀਟਿੰਗਾਂ ਦੇ ਵਿੱਚ ਲੋਕ ਕਲਾਬਾਜ਼ੀਆਂ ਖਾਂਦੇ ਨੇ ਉੱਛਲਦੇ ਨੇ ਪਰਮੇਸ਼ੁਰ ਦੀ ਮਹਿਮਾ ਦੇ ਨਾਲ ਭਰ ਕੇ ਇੱਦਾਂ ਉਸ ਦਿਨ ਮੀਟਿੰਗ ਦੇ ਅੰਦਰ ਹੋਇਆ ਉੱਥੇ ਦੀ ਜਿਹੜੀ ਭੈਣ ਪਾਸਟਰ ਸੀਗੀ ਜਦੋਂ ਉਹਨੂੰ ਮੈਂ ਬਲੈਸ ਕੀਤਾ ਵੀ ਰੂਹ ਦੀ ਅੱਗ ਦੇ ਨਾਲ ਮਸੇ ਨੇ ਛੂਹਿਆ ਉਹਨੂੰ ਵੀ ਧਰਤੀ ਤੋਂ ਡੇਢ ਡੇਢ ਫੁੱਟ ਉੱਚੀ ਘੁਟਨਿਆਂ ਭਾਰ ਉਹ ਉੱਛਲਦੀ ਸੀਗੀ ਕਲਾਬਾਜ਼ੀਆਂ ਖਾਂਦੀ ਸੀਗੀ ਐਡਾ ਜ਼ਬਰਦਸਤ ਮਸਾ ਦਿੱਤਾ ਪਰਮੇਸ਼ੁਰ ਨੇ ਉਹਨੂੰ ਜਦੋਂ ਪਾਰਟਨਰ ਬਣ ਗਈ ਹਾਲੇਲੂਇਆ ਜਿਸ ਤਰ੍ਹਾਂ ਮੇਰੇ ਨਾਲ ਕਈ ਪਾਸਟਰ ਰਲ ਕੇ ਸੇਵਕਾਈ ਕਰਦੇ ਆ ਮੇਰੇ ਪਾਰਟਨਰ ਬਣੇ ਹੋਏ ਆ ਮੇਰੀ ਗਲੀਸੀਆ ਦੇ ਪਾਰਟਨਰ ਬਣੇ ਹੋਏ ਆ ਬਾਦਲ ਪਿੰਡ ਤੋਂ ਅੰਮ੍ਰਿਤਸਰ ਤੋਂ ਜਿਸ ਤਰ੍ਹਾਂ ਭੈਣ ਮਹਿਦਪੁਰ ਤੋਂ ਆ ਹੋਰ ਵੀ ਜੇ ਭੈਣ ਭਾਈ ਮੈਨੂੰ ਚਾਹੁੰਦੇ ਆ ਵੀ ਮਿਲਣਾ ਰਲ ਕੇ ਸੇਵਕਾਈ ਕਰਨੇ ਤਾਂ ਪਰਮੇਸ਼ੁਰ ਦੇਖੋ ਤੁਹਾਡੇ ਦੁਆਰਾ ਜਿੱਦਾਂ ਮੱਕੀ ਦੇ ਦਾਣੇ ਭੁੱਜਦੇ ਹੁੰਦੇ ਨਾ ਇੱਦਾਂ ਮਸੀਹ ਭੁੱਜਣਗੇ ਛਾਨਣਾ ਲਾਉਣਾ ਪੈਣਾ ਉੱਪਰ ਕਿਤੇ ਕੜਾਈ 'ਚੋਂ ਬਾਹਰ ਨਾ ਚਲ ਜਾਣਾ ਹਾਲੇਲੂਇਆ ਹਾਲੇਲੂਇਆ ਪਰਮੇਸ਼ੁਰ ਦੇ ਕੰਮ ਜਦੋਂ ਤੁਸੀਂ ਪਾਰਟਨਰ ਬਣੋਗੇ ਮੇਰੇ ਤੁਸੀਂ ਚਾਹੁੰਦੇ ਹੋ ਪਾਰਟਨਰ ਬਣਨਾ ਮੇਰੇ ਯਿਸੂ ਮਸੀਹ ਦਾ ਤੁਸੀਂ ਹੈ ਹੁਣ ਮੇਰੇ ਪਾਰਟਨਰ ਵੀ ਬਣਾਓ ਵੀ ਅਸੀਂ ਸਵਰਗ ਰਾਜ ਨੂੰ ਕੀ ਕਰੀਏ ਪਰਮੇਸ਼ੁਰ ਦੇ ਨੂੰ ਵਧਾ ਸਕੀਏ ਮੰਨ ਲਓ ਤੁਹਾਡੀ ਵਜ੍ਹਾ ਨਾਲ ਚੈਨਲ ਦੇ ਉੱਤੇ ਪ੍ਰਚਾਰ ਆਉਣਾ ਜਿਹੜਾ ਪੰਜਾਬ ਪਲੱਸ ਚੈਨਲ ਆ ਉਸ ਚੈਨਲ 'ਤੇ ਜਦੋਂ ਪ੍ਰਚਾਰ ਆਊਗਾ ਲੱਖਾਂ ਹੀ ਲੋਕ ਸੁਣਨਗੇ ਉਸ ਮੀਟਿੰਗ ਨੂੰ ਹਾਲੇਲੂਇਆ ਹਾਲੇਲੂਇਆ ਲੱਖਾਂ ਲੋਕ ਸੁਣਨਗੇ ਉਹਨਾਂ ਵਿੱਚੋਂ ਲੱਖਾਂ ਦੇ ਵਿੱਚੋਂ ਜੇ ਹਜ਼ਾਰ ਬੰਦੇ ਨੇ ਵੀ ਤੌਬਾ ਕਰ ਲਈ ਤਾਂ ਤੁਸੀਂ ਉਸ ਪਾਰਟਨਰਸ਼ਿਪ 'ਤੇ ਵਧਾਈ ਦੇ ਪਾਤਰ ਹੋਵੋਗੇ ਆਮੇਨ ਹਾਲੇਲੂਇਆ ਹਾਲੇਲੂਇਆ ਸਵਰਗ ਰਾਜ ਨੂੰ ਵਧਾਉਣਾ ਮੈਂ ਭਾਵੇਂ ਮੈਨੂੰ ਆਪਣਾ ਘਰ ਬਾਹਰ ਵੇਚ ਕੇ ਨਾ ਲਾਉਣਾ ਪਵੇ ਸਵਰਗ ਰਾਜ ਦੇ ਲਈ ਮੈਂ ਉਹ ਵੀ ਲਾ ਸਕਦਾ ਵਾਂ ਹਾਲੇਲੂਇਆ ਹਾਲੇਲੂਇਆ ਮੈਂ ਉਹ ਪਾਦਰੀ ਨਹੀਂ ਹਾਂ ਮੈਂ ਘਰ ਬਾਹਰ ਜੋੜ ਲਵਾਂ ਨੌਬਤ ਆਈ ਤਾਂ ਮੈਂ ਆਪਣੀ ਗੱਡੀ ਵੀ ਯਿਸੂ ਮਸੀਹ ਦੀ ਲਾ ਸਕਦਾ ਵਾਂ ਪਰਮੇਸ਼ੁਰ ਦੇ ਕੰਮਾਂ ਲਈ ਮੈਂ ਲਾ ਸਕਦਾ ਕਿਉਂਕਿ ਮੈਂ ਧਰਤੀ ਤੇ ਘਰ ਨਹੀਂ ਸਵਰਗ ਵਿੱਚ ਘਰ ਲੈਣਾ ਪਰਮੇਸ਼ੁਰ ਦੇ ਕੋਲੋਂ ਸਵਰਗ ਵਿੱਚ ਹਾਲੇਲੂਇਆ ਹਾਲੇਲੂਇਆ ਕਿਉਂਕਿ ਮੈਂ ਅਣਖੀ ਸੁਭਾਅ ਦਾ ਪਾਸਟਰ ਆ ਪਰਮੇਸ਼ੁਰ ਦੇ ਕੰਮ ਕਰਨ ਲਈ ਮੈਂ ਕੁਛ ਵੀ ਕਰ ਸਕਦਾ ਕਿਸੇ ਹੱਦ ਤੱਕ ਵੀ ਜਾ ਸਕਦਾ ਯਿਸੂ ਮਸੀਹ ਦਾ ਪ੍ਰਚਾਰ ਕਰਨ ਲਈ ਹਾਲੇਲੂਇਆ ਹਾਲੇਲੂਇਆ ਸਾਰੀਆਂ ਹੱਦਾਂ ਮੈਂ ਪਾਰ ਕਰ ਸਕਦਾ ਯਿਸੂ ਮਸੀਹ ਦਾ ਪ੍ਰਚਾਰ ਕਰਨ ਲਈ ਘੋੜੇ ਵੀ ਖਾ ਸਕਦਾ ਸਭ ਕੁਛ ਹੀ ਕਿਉਂਕਿ ਮੈਨੂੰ ਯਿਸੂ ਮਸੀਹ ਦੇ ਪ੍ਰਚਾਰ ਕਰਨ ਤੋਂ ਕੋਈ ਰੋਕ ਕਿਉਂਕਿ ਧਰਤੀ ਦੀ ਪਾਰਟਨਰਸ਼ਿਪ ਜਿਹੜੀ ਯਿਸੂ ਮਸੀਹ ਨਾਲ ਮੈਂ ਕਰਨੀ ਹੈ ਨਾ ਸਵਰਗ 'ਚ ਜਾ ਕੇ ਸਾਨੂੰ ਫਲੈਟ ਮਿਲਣਾ ਵਾ ਇੱਕ ਇੱਕ ਜਣੇ ਨੂੰ ਹਾਲੇਲੂਇਆ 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 ਪਿੰਡਾਂ 'ਚ ਬੜੀ ਸਕੀਮ ਚੱਲੀ ਸੀ ਪੰਜ ਪੰਜ ਮਰਲੇ 'ਤੇ ਕੀ ਮਿਲਣੇ ਆ ਜੀ ਹੁਣ ਕੋਈ ਇੱਦਾਂ ਦਾ ਮਸੀਤ ਹੋਣਾ ਨਹੀਂ ਸਾਰੇ ਫਾਰਮ ਚੱਕੀ ਫਿਰਦੇ ਸੀ ਭਰਾਉਣ ਲਈ ਕੀ ਮਿਲ ਜਾਵੇ ਪੰਜ ਮਰਲੇ ਦਾ ਕੀ ਮਿਲ ਜਾਵੇ ਜੀ ਪਲਾਟ ਪਲਾਟ ਮਿਲ ਜਾਵੇ ਮਿਲੇ ਫਿਰ ਮਿਲ ਗਿਆ ਇਹ ਸਰਕਾਰ ਗੱਪਾਂ ਮਾਰ ਸਕਦੀ ਹੈ ਪਰ ਜੇ ਤੁਸੀਂ ਗੱਪਾਂ ਨਹੀਂ ਮਾਰਦਾ ਤਾਂ ਰਾਜ ਗੱਲਾਂ 'ਤੇ ਗੱਪਾਂ 'ਚ ਨਹੀਂ ਸਮਰਥ ਦਾ ਰਾਜ ਆ ਸਵਰਗ ਦੇ ਵਿੱਚ ਤੁਹਾਡੇ ਲਈ ਪਲਾਟ ਬਣਾ ਕੇ ਰੱਖੇ ਹੋਏ ਪਰਮੇਸ਼ੁਰ ਨਾ ਕਰੋ ਵੀ ਤੁਹਾਡੇ ਘਰ ਬਾਹਰ ਪਰਮੇਸ਼ੁਰ ਵਧਾਵੇ ਸਵਰਗ ਦੇ ਵਿੱਚ ਵੀ ਪਰਮੇਸ਼ੁਰ ਤੁਹਾਨੂੰ ਘਰ ਦੇਵੇਗਾ ਕਿਉਂਕਿ ਜਗ੍ਹਾ ਪਰਮੇਸ਼ੁਰ ਕਹਿੰਦਾ ਤਿਆਰ ਆ ਮੈਂ ਬਾਪ ਦੇ ਕੋਲ ਜਾ ਰਿਹਾ ਤੁਹਾਨੂੰ ਆਵਾਂਗਾ ਤਾਂ ਵਾਪਸ ਲੈ ਜਾਵਾਂਗਾ ਹਾਲੇਲੂਇਆ ਹਾਲੇਲੂਇਆ ਤਾਂ ਉੱਥੇ ਵੀ ਨਾ ਲੜਦੇ ਫਿਰਿਓ ਜੇ ਮੇਰਾ ਘਰ ਹੈ ਜੀ ਆ ਮੇਰਾ ਘਰ ਹੈ ਜੀ ਆ ਮੇਰਾ ਘਰ ਇੰਨੇ ਮਰਲੇ ਮੇਰੇ ਜੀ ਨੇ ਇੱਕ ਇੰਚ ਕੰਧ ਐ ਨੂੰ ਕਰ ਲਈ ਆ ਉੱਥੇ ਲੜਾਈਆਂ ਝਗੜੇ ਨਹੀਂ ਹੋਣੇ ਹਾਲੇਲੂਇਆ ਹਾਲੇਲੂਇਆ ਇਸ ਲਈ ਮੇਰੇ ਭੈਣੋ ਦੇ ਭਰਾਵੋ ਪਾਰਟਨਰਸ਼ਿਪ ਕਰੋ ਵੀ ਤੁਸੀਂ ਪ੍ਰਭੂ ਜੀ ਸਵਰਗ ਰਾਜ ਨੂੰ ਵਧਾਇਆ ਜਾਵੇ ਵੀ ਖੁਦਾਵਨ ਤੇਰੇ ਰਾਜ ਨੂੰ ਵਧਾਉਣਾ ਤੇਰੇ ਕੰਮਾਂ ਨੂੰ ਵਧਾਉਣਾ ਤੇ ਇਸ ਚਰਚ ਨੂੰ ਵਧਾਉਣਾ ਹਾਲੇਲੂਇਆ ਹਾਲੇਲੂਇਆ ਜਦੋਂ ਤੁਸੀਂ ਪਰਮੇਸ਼ੁਰ ਦੇ ਕੰਮ ਨੂੰ ਵਧਾਉਣ ਦੀ ਪਹਿਲ ਕਰੋਗੇ ਤਾਂ ਪਰਮੇਸ਼ੁਰ ਵੀ ਤੁਹਾਡੇ ਕੰਮਾਂ ਨੂੰ ਵਧਾਉਣ ਦੀ ਪਹਿਲ ਕਰੂਗਾ ਹਾਲੇਲੂਇਆ ਹਾਲੇਲੂਇਆ ਲੋਕ ਯੂਟਿਊਬ ਤੇ ਫੇਸਬੁੱਕ ਤੇ ਪ੍ਰਚਾਰ ਨੂੰ ਸੁਣਦੇ ਹੋਏ ਉਹ ਪਾਸਟਰ ਬੜਾ ਰੌਲਾ ਪਾਉਂਦਾ ਉਹਦਾ ਪ੍ਰਚਾਰ ਸੁਣ ਕੇ ਆਉਣਾ ਹੋਵੇ ਕਿਆ ਵੱਧ ਸੱਚੀਆਂ ਗੱਲਾਂ ਸੁਣਾਉਂਦਾ ਸੁਣਾਉਂਦਾ ਮੈਂ ਸੱਚੀਆਂ ਗੱਲਾਂ ਇਸ ਲਈ ਕਈ ਵਾਰੀ ਮਾੜਾ ਬਣ ਜਾਂਦਾ ਮੈਨੂੰ ਫੁੱਕੀ ਵਾਲੀ ਗੱਲ ਨਹੀਂ ਨਾ ਆਉਂਦੀ ਉਹ ਕਿਆ ਬਾਤ ਆ ਕਿੰਨਾ ਛੋਣਾ ਕਾਕਾ ਤੈਨੂੰ ਬਾਹਰ ਲੈ ਜਾਵਾਂਗੇ ਤੇਰੇ ਵੀਜ਼ੇ ਲਵਾ ਦਾਂਗੇ ਹਾਲੇਲੂਇਆ
ਮੈਂ ਤੇ ਇਹ ਕਹਿੰਦਾ ਨਾ ਬਾਹਰ ਭਾਵਾਂ ਜਾਓ ਨਾ ਜਾਓ ਤੁਹਾਨੂੰ ਸਵਰਗ ਤੇ ਜ਼ਰੂਰ ਲੈ ਜਾਵਾਂਗੇ ਆਮੇਨ ਆਮੇਨ ਸਵਰਗ ਤੇ ਜ਼ਰੂਰ ਲੈ ਜਾਵਾਂਗੇ ਆਮੇਨ ਹਾਲੇਲੂਇਆ ਹਾਲੇਲੂਇਆ ਪਾਰਟਨਰ ਬਣੋ ਜੇ ਤੁਸੀਂ ਮਹੀਨੇ ਦੀ ਮਹੀਨੇ ਪੈਸੇ ਜਮ੍ਹਾਂ ਕਰਵਾਉਣਾ ਚਾਹੁੰਦੇ ਹਾਂ ਵੀ ਅਸੀਂ 5,000 10,000 ਕਰਵਾਇਆ ਕਰਨਾ ਪ੍ਰਭੂ ਜੀ ਤੇਰੇ ਕੰਮਾਂ ਲਈ ਜਾਂ 2,000 ਜਾਂ 1,000 ਰੁਪਇਆ ਮਹੀਨੇ ਦੀ ਮਹੀਨੇ ਦੇਣਾ ਹੀ ਦੇਣਾ ਦੇਣਾ ਹੀ ਦੇਣਾ ਵਾ ਤਾਂ ਦੇਖੋ ਤੁਹਾਡੇ ਕੰਮ ਵੱਡੇ ਵੱਡੇ ਪਰਮੇਸ਼ਵਰ ਕਰੇਗਾ ਆਮੇਨ ਕਿਉਂਕਿ ਚਰਚ ਮੇਰਾ ਨਹੀਂ ਚਰਚ ਬਿਸ਼ਪ ਸਾਹਿਬ ਦਾ ਨਹੀਂ ਇਹ ਚਰਚ ਪਰਮੇਸ਼ਵਰ ਦਾ ਇਹ ਕੰਮ ਪਰਮੇਸ਼ਵਰ ਦਾ ਇਹ ਲੋਕ ਪਰਮੇਸ਼ਵਰ ਦੇ ਆ ਹਾਲੇਲੂਇਆ ਹਾਲੇਲੂਇਆ ਤੁਸੀਂ ਸਾਡੇ ਨਾਲ ਪਾਰਟਨਰਸ਼ਿਪ ਨਹੀਂ ਕਰਨੀ ਕਿਹਦੇ ਨਾਲ ਕਰਨੀ ਆ ਪਰਮੇਸ਼ਵਰ ਨਾਲ ਪਰਮੇਸ਼ਵਰ ਨਾਲ ਕਰਨੀ ਆ ਹਾਲੇਲੂਇਆ ਹਾਲੇਲੂਇਆ ਕਿਉਂਕਿ ਦੇਖੋ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਜਦੋਂ ਅਸੀਂ ਕਿਸੇ ਨਾਲ ਪਾਰਟਨਰਸ਼ਿਪ ਕਰਦੇ ਉਹਦੇ 'ਚ ਕੀ ਪੈ ਜਾਂਦਾ ਸਾਨੂੰ ਘਾਟਾ ਪੈ ਜਾਂਦਾ ਪਰ ਜਦੋਂ ਤੁਸੀਂ ਯਿਸੂ ਮਸੀਹ ਨਾਲ ਪਾਰਟਨਰਸ਼ਿਪ ਕਰੋਗੇ ਤੁਹਾਨੂੰ ਘਾਟਾ ਪੈਣ ਨਹੀਂ ਦੇਵੇਗਾ ਹਾਲੇਲੂਇਆ ਹਾਲੇਲੂਇਆ ਇਸ ਲਈ ਜੇ ਤੁਸੀਂ ਪਰਮੇਸ਼ਵਰ ਦਾ ਧੰਨਵਾਦ ਆ ਔਰ ਜਿਹੜੇ ਮੈਨੂੰ ਆਨਲਾਈਨ ਦੇਖ ਰਹੇ ਹੋ ਮੈਂ ਤੁਹਾਨੂੰ ਇਨਵਾਈਟ ਕਰਨਾ ਚਾਹੁੰਦਾ 25 ਦਸੰਬਰ ਨੂੰ ਦਾ ਹੋਲੀ ਸਪਿਰਿਟ ਮਿਨਿਸਟਰੀ ਦੇ ਵੱਲੋਂ ਮੀਟਿੰਗ ਹੋ ਰਹੀ ਆ ਅਰਜੁਨ ਫਾਰਮ ਦੇ ਵਿੱਚ ਤੁਸੀਂ ਉਸ ਮੀਟਿੰਗ ਦੇ ਵਿੱਚ ਆ ਕੇ ਬਲੈਸਿੰਗ ਨੂੰ ਪਾ ਸਕਦੇ ਹੋ ਇਹ ਮੀਟਿੰਗ ਤੁਹਾਡੇ ਲਈ ਖਾਸ ਹੈ ਜਿਹੜੇ ਆਉਣਗੇ ਔਰ ਉਹਨਾਂ ਦੀ ਜ਼ਿੰਦਗੀ 'ਚ ਡਬਲ ਬਲੈਸਿੰਗ ਆਵੇਗੀ ਔਰ ਤੁਸੀਂ ਆਪਣੀ ਚੰਗਿਆਈ ਨੂੰ ਪ੍ਰਾਪਤ ਕਰਕੇ ਜਾਓਗੇ ਯਿਸੂ ਕੇ ਸਮਰਥੀ ਨਾਮ ਮੈਂ ਔਰ ਖਾਸ ਕਰਕੇ ਇਸ ਮੀਟਿੰਗ ਦੇ ਵਿੱਚ ਦੁਖੀ ਬਿਮਾਰਾਂ ਲਈ ਔਰ ਨਸ਼ੇ ਦੇ ਵਿੱਚ ਜਿਹੜੇ ਜਕੜੇ ਹੋਏ ਆ ਉਹਨਾਂ ਲਈ ਪ੍ਰਾਰਥਨਾ ਕੀਤੀ ਜਾਵੇਗੀ ਇਸ ਮੀਟਿੰਗ ਦੇ ਦੁਆਰਾ ਤੁਸੀਂ ਨਸ਼ੇ ਤੋਂ ਬਿਮਾਰੀਆਂ ਤੋਂ ਆਜ਼ਾਦ ਹੋ ਜਾਓਗੇ ਯਿਸੂ ਕੇ ਸਮਰਥੀ ਨਾਮ ਮੈਂ ਆਮੇਨ 25 ਦਸੰਬਰ ਨੂੰ ਜ਼ਿਲ੍ਹਾ ਕਪੂਰਥਲਾ ਪਿੰਡ ਦਬੁਰਜੀ ਦੇ ਵਿੱਚ ਅਰਜੁਨ ਫਾਰਮ ਦੇ ਵਿੱਚ ਮੀਟਿੰਗ ਹੋ ਰਹੀ ਹੈ ਉਸ ਮੀਟਿੰਗ ਨੂੰ ਅਟੈਂਡ ਕਰੋ ਔਰ ਆਪਣੀਆਂ ਬਰਕਤਾਂ ਨੂੰ ਪ੍ਰਾਪਤ ਕਰੋ ਯਿਸੂ ਕੇ ਸਮਰਥੀ ਨਾਮ ਮੈਂ ਆਮੇਨ ਹਾਲੇਲੂਇਆ ਆਪਣੇ ਹੱਥਾਂ ਨੂੰ ਉਠਾਓ ਦੁਆ ਕਰੋ ਪ੍ਰਭੂ ਯਿਸੂ ਮਸੀਹ ਜੀ ਮੈਂ ਤੇਰੇ ਨਾਲ ਪਾਰਟਨਰਸ਼ਿਪ ਕਰ ਸਕਾਂ ਤੇਰੇ